मैं पास में जाना सी। बीरे पास में जाना सी। दो मिनट वास्ते पुड़ते रोक लेंगे मच्छियों आटा पी पाना। एक मिनट च आ गया। एवें स्कूटर चक लिया अज गड्डी लिया वधिया सी। की ना अपना भाई चलो कोई नहीं मैं पटवारी जसपाल सिंह Myself जसपाल सिंह कानूगो चिट्ठी आई है जसपाल सत श्री अकाल अंकल जी सत श्री अकाल बेटा जसपाल पुत तेरी चिट्ठी आई है ले साइन कर दे इत्थे हाँ जी आ कादी चिट्ठी है जसपाल तेरा पुत कानू को लग गया अम्मी मैं सदके आता बड़ी खुशी दी गल है ओ शाबाश है मुंडिया शाबाश ओ जिंदा रह पुत्रा आता तू कमाल ही करते बेबे तेरा पोता कानू को लग गया कानू को अच्छा जिंदा रह पुत कदे रब पटवारी भी लाऊगा ओ बीजी कानू को दा ओदा पटवारी तो उच्चा होंदा अच्छा हां कानू दा ओदा पटवारी ते भी उच्चा होंदा आहो बेबे पांच पटवारी थल्ले हुंदे ने कानू को दे पांच ओ शाबाश मुंडिया आज सरदारी काम करती आ तो रब ने साडी सुन ली जा निम्मी अंदर गुड़ लेके आ जी हुणे लेके आई अपा भी जी लड्डू लड्डू बनवाइए सारे भाईचारे च बंडने हैं थल्ले भाईचारे च पूरे पिंड च वंडांगे भैन जी नहीं तो पिंड च बंड ली वीर अपनी पहली तनखा ना मेरे हाथ ते धर दी मैं जुतियां परांदे सारे पटियाला खरीदना ओ मैं कानू को बनया मुख्यमंत्री नहीं मुंह मीठा कर जिंदा रह पुत बारह हजार तनखाह है महीने की हो रहा बाप थले उतर के आ जाए मेरी एक गल पल्ले बन ला जसपाल घर दे तां कहिंदे ही हुंदे ने कि विआह करा ला कबीलदारियां च पै जा पर ना आपां दो चार साल हजे इह जे भंबल भूसे च पैना ही नहीं गर्मियां की छुट्टियां च कुल्लू मनाली सियालां च राजस्थान पक्का जाया करना आपां तेरे खर्चे ते शाबाश नहीं देख पुत ऊ ता मैं तेरी मम्मी नाल गल करन थोड़े घरे जाना ही सी पर तेनू रिश्ता मैं ही कराऊंगी ते कराऊंगी भी आपदे पेक्यां तो मेरे पेके ना बीही चो मेरी एक भतीजी लगती है बड़ी सोहनी सुनखी कुड़ी है उच्ची लम्मी परियां वर्गी जड़ी देखिया भुख लैंदी है आ तां तू लख रुपए की गल करती ताई यही गल इहनूं हुण तक मैं समझाई जांदा सी कि ऊ भी कुदरत दा सूला भी गृहस्थी दा हरेक बंदे नूं वसाउणी पैंदी आ हुण खंगूरे ना मार इह तां भाई छड़िआं दे काम ने आपां कबीलदार बंदे आ बड़ा सियाणा मुंडा वे तू हैं किहड़ा पिंड है तेरा मेरा चंबाली जी लै मेरे पेके तरखेड़ी है ला। फिर तो तू घर दा जवाक निकले समझा आए लू देख पुत सुख नाल सोहनिया सुनखियां ते पढ़िया लिखिया कुड़िया मुड़ मुड़ के नहीं मिलदियां यकीन रखी ला ताई तेरे ते ही ते यकीन आ यकीन आ हां जी बाकी जिवें थोनू दोवें सियाणियां नू ठीक लगदा जी पर ताई मैं तां ही कहंदा सी एक बार मड़ी झाती मरा दिंदी ला ये तां गल ही कोई नहीं पुत मैं कल ही ना
पटियाले बाजार च बहाने ना बुला लू कुड़ी नूं, तू उत्थे झाती मार ली जी। जदों मुंडे नूं सगन पऊ मैं भंगड़ा सब तों पहला पाऊंगा। लगदा नहीं पैंदा भंगड़ा कि सगन। तू चुप कर बे, हैं चुप नहीं कर हुंदा इत्थे बे पुत, आ तेरे ताए नूं बड़ी भैड़ी बीमारी है, खंघ ते छिक्का कट्ठियां छड़दियां इहनूं। हां जी सख्त लोड़ आ दवाई दी तां। सनी जी साढ़े ना 1960 के वेले दा साइकिल होना। अच्छा। चलदा तां नहीं है पर ओदा भी स्टैंड आ। पुत जिहो जी तेरी ताई ने कुड़ी दसी है ना, ओदों भी दो रत्तियां सोहणी ते सियाणी है, नाले तेरी ताई तो वधिया तां कुड़ी कोई लभ भी नहीं सकदा ना। ले आ गई कुड़ी स्कूटरी वाली, नाले पुत्ते भी शक जाना हो जे, तू देख। हैं बहन जी वेखी जे सच दसा ना, तू तो मेरा सारा फिक्र ही लाता। देखो बहन जी जे तुसी उत्ता ना चक दे ता इन्हें तो दो चार साल उई लगा देने सी। देख भाई ऊट ताड़ांदे ही लदी दे है। वीरे हुण तां तू पहली दो तीन खावा मेरे हाथ ते धर दी, मैं बहुत कुछ खरीदना व्याह वास्ते। तैनू हुणे ना दे दां मैं तनखाह, गल्लां करदी आ। ताई जी वीरा तां अंदर मैनू कहंदा सी मैनू कुड़ी जमा पसंद नहीं है। वे ओ नहीं ताई जी, तां एवें मारदी आ जी, कुड़ी तां बहुत पसंद आ जी। हट जी एवें ना मुंडे नूं तंग करी जा। ना कश्मीरो ए तां न्याणे ते, तू तां सियाणी बियाणी थी, तू जसपाल दे मूहरे कुड़ी खड़ी करती। कानू चाची मूहरे कानू खड़ी करती, मैं तां दूर तो ही दिखाई सी। ए बड़ी चंगी गल कीती है, मारती है गल्लां। ओ बीजी हुण जमाना बहुत बदल गया, अज कल तां मुंडे कुड़ी नूं सामने बिठा के कह दिंदे ने भी दस पुछ लो जो कुछ पुछणा तुसीं। ओ तां भाई ऐ सी भी सुख नाल घर चंगा ते कुड़ी सरकारी नौकरी करदी है, ਤੇ ਉਹ ਚਾਹੁੰਦੇ ਸੀ ਵੀ ਮੁੰਡਾ ਵੀ ਸਰਕਾਰੀ ਨੌਕਰੀ ਤੇ ਲੱਗਿਆ ਹੋਵੇ। ਮੈਂ ਕਿਹਾ ਵੀ ਆਹ ਗੱਲ ਠੀਕ ਹੈ। ਭਾਬੀ ਜੀ ਬਾਲੀਆਂ ਗੱਲਾਂ ਮਾਰਨ ਦਾ ਤਾਂ ਫਾਇਦਾ ਕੋਈ ਨਹੀਂ, ਸਾਡੇ ਵੱਲੋਂ ਤਾਂ ਹਾਂ ਸਮਝ ਤੇ ਤੁਸੀਂ ਗਾਹਾਂ ਗੱਲ ਤੋਰੋ। ਕਿਉਂ ਬਾਈ ਠੀਕ ਹੈ ਛੋਟੇ, ਕਰ ਫਿਰ ਭਾਬੀ ਜੋ ਕੁਛ ਕਰ। ਤੁਸੀਂ ਬੇਫਿਕਰ ਹੋ ਜਾਓ, ਮੈਂ ਜਾਣਾ ਤੇ ਮੇਰਾ ਕੰਮ ਜਾਣਾ। ਭੈਣ ਜੀ ਕੁੜੀ ਤਾਂ ਬਾਲੀ ਸੋਹਣੀ ਹੈ। ਸੋਹਣੀ ਇਹਦਾ ਤਾਂ ਮੈਨੂੰ ਨਾਂ ਵੀ ਬਹੁਤ ਸੋਹਣਾ ਲੱਗਿਆ, ਹਰਮਨ। ਉਹ ਤਾਂ ਜੀ ਸੁੱਖ ਨਾਲ ਸਾਡੀ ਧੀ ਘਰ ਦਾ ਸਾਰਾ ਕੰਮ ਜਾਣਦੀ ਹੈ। ਸੱਚੀ ਗੱਲ ਹੈ ਬਈ ਜਸਪਾਲ, ਘਰ ਦਾ ਸਾਰਾ ਕੰਮ ਤਾਂ ਰੱਜੋ ਵੀ ਕਰ ਲੈਂਦੀ ਹੈ, ਉਹ ਨਹੀਂ ਠੀਕ। ਆਹੋ ਤੇਰੇ ਵਾਸਤੇ ਉਹ ਦੇਖ ਲੈਣੇ ਆ। ਚੱਲ ਭੈਣ ਜੀ ਕੰਮ ਕਰ ਬਿਨਾਂ ਤਾਂ ਸਰ ਜਾਂਦਾ ਹੈ, ਬਸ ਧੀ ਪੁੱਤ ਪਰਿਵਾਰ 'ਚ ਰਚਣ ਵਿਚਣ ਵਾਲਾ ਹੋਵੇ। ਤੁਸੀਂ ਫਿਕਰ ਨਾ ਕਰੋ ਭੈਣ ਜੀ, ਸਾਡੀ ਧੀ ਦਾ ਸੁਭਾਅ ਤਾਂ ਬਹੁਤ ਹੀ ਸਹਿਜ ਹੈ। ਕਿੰਨੀ ਸਟੱਡੀ ਕੀਤੀ ਹੈ ਤੁਸੀਂ? ਜੀ ਮੈਂ ਬੀਏ ਬੀਐਡ। ਲੈ ਦੱਸ ਬੀਬਾ ਜੇ ਦੋਨੇ ਜੀ ਸਰਕਾਰੀ ਨੌਕਰੀ ਤੇ ਹੋਣ ਨਾ, ਬੰਦਾ ਤਾਂ ਭਾਵੇਂ ਜਹਾਜ਼ ਖਰੀਦ ਲੈ। ਹੋਰ ਭਾਈ ਕਾਕਾ ਜੀ ਗੁੱਡੀ ਤੋਂ ਬਿਨਾਂ ਕਿੰਨੇ ਭੈਣ ਭਰਾ ਹੋ ਤੁਸੀਂ? ਬਸ ਜੀ ਯਾਰ ਦੋਸਤ ਵੀ ਭਾਈਆਂ ਵਰਗੇ ਹੀ ਹੁੰਦੇ ਆ ਜੀ। ਅੱਛਾ ਅੱਛਾ ਮੈਂ ਇਕੱਲਾ ਹੀ ਭਰਾ ਜੀ।
ਇੱਥੇ ਰੱਖਿਆ ਸੀ ਤੈਨੂੰ ਇੱਥੇ ਨਾਲੇ ਮੇਰੇ ਬੂਟ ਪਾਈ ਫਿਰਦਾ ਵਾ ਬਕਵਾਸ ਨਾ ਕਰ ਮੇਰੇ ਆ ਹੋਰ ਸਰਦਾਰ ਸਾਹਿਬ ਖੇਤੀਬਾੜੀ ਆਪ ਹੀ ਕਰਦੇ ਹੋ ਜਾਂ ਠੇਕੇ ਠੁਕੇ ਦਿੱਤੀ ਹੋਈ ਹੈ ਨਹੀਂ ਜੀ ਨਹੀਂ ਠੇਕੇ ਤੇ ਨਹੀਂ ਆਪਾਂ ਆਪ ਹੀ ਕਰਦੇ ਹਾਂ ਕਿੰਨੇ ਕੁ ਜ਼ਮੀਨ ਹੈ ਜੀ ਆਪਣੇ ਕੋਲੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਬਾਪੂ ਜੀ ਹੋਰਾਂ ਕੋਲ 60 ਕਿੱਲੇ ਜ਼ਮੀਨ ਸੀ ਸਾਨੂੰ ਦੋਵਾਂ ਭਰਾਵਾਂ ਨੂੰ 30-30 ਕਿੱਲੇ ਆਉਂਦੀ ਹੈ ਬਹੁਤ ਚੰਗੀ ਗੱਲ ਜੀ ਮੇਰਾ ਰੱਬ ਜੀ ਬੀਬਾ ਦੇ ਬਾਪੂ ਜੀ ਨਹੀਂ ਦਿੰਦੇ ਉਹ ਬਾਈ ਜੀ ਇੱਥੇ ਪਿੰਡ ਹੀ ਗਏ ਨੇ ਜੀ ਬਸ ਉਹਨੂੰ ਕੰਮ ਸੀ ਜੀ ਇੱਕ ਤਾਂ ਚਲੇ ਗਏ ਆਪਾਂ ਬੁਲਾ ਲੈਣੇ ਹੁਣੇ ਲਸ਼ੇਰਾ ਹਾਂਜੀ ਚਾਚਾ ਜੀ ਜਾਂ ਪੁੱਤ ਆਪਣੇ ਬਾਪੂ ਨੂੰ ਬੁਲਾ ਕੇ ਲੈ ਪਿੰਡ ਤੋਂ ਠੀਕ ਹੈ ਜੀ ਉਹ ਵਰਿਆਮਣਾ ਦੀ ਨਾ ਜ਼ਮੀਨ ਦੀ ਮਿਣਤੀ ਚੱਲਦੀ ਹੈ ਠੀਕ ਹੈ ਜੀ ਉੱਥੇ ਭਰਪੂਰ ਸਿੰਘ ਪਟਵਾਰੀ ਕੋਲੇ ਹੋਣਗੇ ਜੀ ਹਾਂ ਬਸ ਆ ਜਾਂਦੇ ਨੇ ਜੀ ਹੁਣੇ ਵੈਸੇ ਅੰਗਰੇਜ਼ੀ ਸ਼ਰਾਬ ਦਾ ਮੇਲ ਤਾਂ ਸੋਡੇ ਨਾਲ ਹੀ ਹੁੰਦਾ ਆਪਾਂ ਇੱਥੇ ਮੋਟਰ ਦੇ ਪਾਣੀ ਨਾਲ ਹੀ ਪੀ ਜਾਂਦੇ ਹਾਂ ਚਲੋ ਕੋਈ ਨਹੀਂ ਸੋਡਾ ਨਾ ਸਹੀ ਘੱਟੋ ਘੱਟ ਗੰਢੇ ਦਾ ਚੀਰ ਲੈਂਦੇ ਆ ਗੱਠਿਆਂ ਦੀ ਬੋਰੀ ਤੁਹਾਡੀ ਗੱਡੀ 'ਚ ਰਖਾਤੀ ਪਟਵਾਰੀ ਸਾਹਿਬ ਹੁਣ 2 ਮਹੀਨੇ ਆਰਾਮ ਕਰਿਓ ਆਰਾਮ ਕਰਨ ਨੂੰ ਗੰਢਿਆਂ ਨੇ ਕਿਹੜਾ ਮੈਨੂੰ ਪੱਖਾ ਚੱਲਣਾ ਅੱਗੇ ਮੈਂ ਸੋਚੀ ਜਾਂਦਾ ਸੀ ਆ ਚੱਕੇ ਕਿਹੜੇ ਆ ਗਏ ਨਵੇਂ ਹੋਰੂੰ ਜੇ ਸੱਚੀ ਗੱਲ ਦੱਸਾਂ ਇਹ ਪੂਰੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਸਿਰਫ 3 ਬੰਦਿਆਂ ਕੋਲ ਹੀ ਹੈ ਇੱਕ ਤਾਂ SDM ਸਾਹਿਬ ਇੱਕ ਆਰ ਕੇ ਮਿੱਤਲ ਬਾਣੀਆਂ ਤੇ ਤੀਜੇ ਪਟਵਾਰੀ ਭਰਪੂਰ ਸਿੰਘ ਖੁਦ ਕਮਾਲ ਆ ਰੇ ਲਿਸ਼ਕਦੇ ਬਹੁਤ ਆ ਪੂਰੇ 15,000 ਦੇ ਆਏ ਆ ਅਲਾਈ ਵੀਲ ਕਹਿੰਦੇ ਇਹਨਾਂ ਨੂੰ ਪਟਵਾਰੀ ਸਾਹਿਬ ਜੀ ਹਾਂਜੀ ਆਜੋ ਕਰ ਦੋ ਜੀ ਮਿਣਤੀ ਸਾਨੂੰ ਕਰ ਦੋ ਜੀ ਵਿਹਲੇ ਲੈ ਕਮਾਲ ਕਰਦਾ ਮੁੰਡਿਆ ਤੂੰ ਉਹ ਜੱਟਾਂ ਨੂੰ ਵਿਹਲੇ ਕਰਕੇ ਪਟਵਾਰੀਆਂ ਨੇ ਭੁੱਖੇ ਮਰਨਾ ਮੇਰਾ ਮਤਲਬ ਵੀ ਘਰੇ ਚੱਲਦੇ ਹੀ ਇੱਥੋਂ ਕੰਮ ਨਿਬੇੜ ਕੇ ਉੱਥੇ ਕੀਤਾ ਹੀ ਤੁਹਾਡੇ ਸੇਵਾ ਪਾਣੀ ਦਾ ਇੰਤਜ਼ਾਮ ਉੱਥੇ ਕੀਤਾ ਚੱਲ ਆਉਣਾ ਦੇਖਦਾ ਕਿਹੜਾ ਇੰਤਜ਼ਾਮ ਕੀਤਾ ਤੂੰ ਆਜੋ ਮਹਾਰਾਜ ਆਜੋ ਮਾੜਾ ਜਿਹਾ ਹਿੰਮਤ ਕਰੋ ਦੇਖਦੇ ਕਿਹੋ ਜਿਹੀ ਸੇਵਾ ਕਰਦਾ ਅੱਜ ਲੈ ਵੀ ਮੁੰਡਿਆ ਪਵਾ ਕਮੀਜ਼ ਹੁਣੇ ਪਾਉਂਦਾ ਜੀ ਆਸਮਾਨ ਵੀ ਚੱਕ ਲਈ ਹੁਣੇ ਚੱਕਦਾ ਜੀ ਚੱਲ ਬਾਈ ਉਹ ਯਾਰ ਥੋੜਾ ਖੱਬੇ ਕਰ ਲਾ ਐ ਤਾਂ ਬੱਟ ਟੇਢੀ ਹੋ ਜੂ ਹੱਦ ਹੋ ਗਈ ਤੇਰੀ ਆ ਫੜੋ ਨਕਸ਼ਾ ਇਕੱਠੀ ਕਰ ਲਿਆ ਜਰੀਬ ਇਕੱਠੀ ਕਰੋ ਓਏ ਫੜਾਓ ਇਧਰ ਪਟਵਾਰੀ ਸਾਹਿਬ ਹੁਣ ਕੀ ਹੋ ਗਿਆ ਜੀ ਓਏ ਹੁਣ ਨੂੰ ਰਹਿ ਕੀ ਗਿਆ ਤੈਨੂੰ ਤਾਂ ਭਾਵੇਂ ਇਸ ਗੱਲ ਨਾਲ ਕੱਲੀ ਕਰਮ ਦਾ ਫਰਕ ਪੈਂਦਾ ਹੋਵੇ ਪਰ ਤੇਰੇ ਪੋਤੇ ਨੂੰ ਤਾਂ ਪੂਰੇ ਵਿੱਗੇ ਦਾ ਫਰਕ ਪਊ ਓਏ ਤੂੰ ਪਟਵਾਰੀ ਨੂੰ ਯਾਰ ਕਹਤਾ ਓਏ ਤੂੰ ਪਟਵਾਰੀ ਦੇ ਨਾਲ ਪੜਦਾ ਰਹੇ ਉਹ ਨਾਲੇ ਮੇਰੇ ਵਰਗੇ ਪਟਵਾਰੀ ਐਸੇ ਵੈਸਿਆਂ ਦੇ ਯਾਰ ਨਹੀਂ ਹੁੰਦੇ ਸਿਰਫ ਪੈਸਿਆਂ ਦੇ ਯਾਰ ਹੁੰਦੇ ਆ ਪੈਸਿਆਂ ਦੇ ਜਾਂ ਭੱਜ ਇੱਥੋਂ ਨਾਲੇ ਬਾਬੇ ਨੂੰ ਤਾਂ ਕੜਾਹੀ ਦੇ ਕੇ ਮਨਾ ਲਓਗੇ ਪਟਵਾਰੀ ਨਹੀਂ ਮੰਨਦਾ ਡੈਡੀ ਜੀ ਘਰ ਮੁੰਡੇ ਵਾਲੇ ਆ ਗਏ ਚੱਲਦੇ ਆ ਪੁੱਤ ਤੂੰ ਆ ਚੱਲ ਸਕੂਟਰ ਕੋਲ ਚੰਗਾ ਪਟਵਾਰੀ ਸਾਹਿਬ ਮੈਨੂੰ ਛੁੱਟੀ ਦਿਓ ਫਿਰ ਘਰੇ ਨਾ ਉਹ ਗੁੱਡੀ ਨੂੰ ਦੇਖਣ ਵਾਲੇ ਆਏ ਹੋਏ ਆ ਮੁੰਡਾ ਤੁਹਾਡੇ ਮਹਿਕਮੇ ਦਾ ਹੀ ਹੈ ਕਾਨੂੰ ਕੋ ਲੱਗਾ ਹੋਇਆ ਪਟਵਾਰੀ ਤੂੰ ਤਾਂ ਹੀ ਹੁੰਦਾ ਕਹਿੰਦੇ ਉਹ ਪ੍ਰਾਪਰ ਕਿਹੜੇ ਹੁੰਦੇ ਆ ਜੀ ਜਦੋਂ ਕੋਈ ਅੰਬਾਂ ਦੀ ਪੇਟੀ ਦੇ ਕੇ ਜਾਂਦਾ ਨਾ ਤਾਂ ਉਹ ਪਟਵਾਰੀ ਦੀ ਮਰਜ਼ੀ ਹੁੰਦੀ ਹੈ ਵੀ ਉਹਦੇ ਚੋਂ ਕਾਨੂੰਗੋ ਨੂੰ 1 ਅੰਬ ਦੇਣਾ ਜਾਂ 2 ਨਾਲੇ ਕਾਨੂੰਗੋ ਨੂੰ ਤਾਂ ਕੋਲੇ ਖੜੇ ਨੂੰ ਕਹਿੰਦੇ ਵੀ ਤੂੰ ਇੱਥੇ ਅੰਬ ਲੈਣਾ ਆ ਆਫਸਰੀ ਤਾਂ ਆਫਸਰੀ ਹੁੰਦੀ ਹੈ ਜੀ ਆਹੋ ਆਫਸਰੀ ਤਾਂ ਆਫਸਰੀ ਹੁੰਦੀ ਹੈ ਮੈਂ ਕਿਹੜਾ ਕਹਿੰਦਾ ਆਫਸਰੀ ਭਲਵਾਨੀ ਹੁੰਦੀ ਹੈ ਕੱਲੀ ਤਨਖਾਹ ਨਾਲ ਤਾਂ ਮੇਰੇ ਵਰਗੇ ਕਾਬਲ ਅਫਸਰ ਦੀ ਗੱਡੀ ਦਾ ਤੇਲ ਨਹੀਂ ਪੂਰਾ ਹੁੰਦਾ ਉੱਪਰਲੀ ਕਮਾਈ ਨਾਲ ਹੁੰਦੀ ਹੈ ਅਫਸਰੀ ਉੱਪਰਲੀ ਕਮਾਈ ਨਾਲ ਤੁਸੀਂ ਨੇੜੇ ਹੋ ਕੇ ਮੇਰੀ ਗੱਡੀ ਦੇ ਟਾਇਰ ਦਾ ਦੇਖੋ ਪਏ ਆ ਨਾ ਦਾਰੇ ਭਲਵਾਨ ਦੇ ਪੱਟ ਅਰਗੇ ਐਨੀ ਕੁ ਗੁੱਡੀ ਇੱਕ ਵੀ ਗੁੱਡੀ ਘਸਣ ਨਹੀਂ ਦੇਈਦੀ ਜਦੋਂ ਗੁੱਡੀ ਘਸਦੀ ਹੈ ਨਾਲ ਦੀ ਨਾਲ ਨਵੇਂ ਟਾਇਰ ਪਵਾ ਲੈਣਾ ਤੁਸੀਂ ਜਾ ਕੇ ਪੈਰ ਤਾਂ ਦੇਖੋ ਗੱਡੀ ਦੇ ਟਾਇਰਾਂ ਦੀ ਮੇਰੀ ਗੱਡੀ ਤਾਂ ਗੋਹੇ ਤੋਂ ਦੀ ਲੰਘ ਜੇ ਉਹਦਾ ਮੁੱਲ ਵੱਧ ਪੈ ਜਾਂਦਾ ਐਂ ਗੋਹੇ ਨੂੰ ਸਵਾਟਰ ਵਾਂਗੂ ਬੁਣ ਜਾਂਦੀ ਹੈ ਉਹ ਪਟਵਾਰੀਆਂ ਦੀ ਕੋਈ ਰੀਸ ਨਹੀਂ ਕਰ ਸਕਦਾ ਪਟਵਾਰੀ ਤਾਂ ਮੱਝ ਦੇ ਥਾਪੀ ਮਾਰ ਦੇਣ 2 ਕਿਲੋ ਦੁੱਧ ਤੇ 5 ਕਿਲੋ ਗੋਹਾ ਵੱਧ ਦਿੰਦੀ ਹੈ ਮਹਾਰਾਜ ਕੁੜੀ ਤੁਹਾਡੀ ਪੜ੍ਹੀ ਲਿਖੀ ਹੈ ਸਰਕਾਰੀ ਨੌਕਰੀ ਕਰਦੀ ਹੈ ਮੁੰਡਾ ਟਣਕਾ ਕੇ ਲੱਭਿਓ ਭਾਵੇਂ ਮੇਰੇ ਵਰਗਾ ਕੋਈ 5-10 ਸਾਲ ਵੱਡਾ ਹੀ ਲੱਭ ਲਿਓ ਬਾਕੀ ਸਿਆਣੇ ਬੰਦੇ ਦਾ ਤਾਂ ਸਮਝਾਉਣਾ ਫਰਜ਼ ਹੁੰਦਾ ਜੀ ਮੈਂ ਤੁਹਾਨੂੰ ਇਸ਼ਾਰਾ ਕਰ ਦਿੱਤਾ ਬਾਕੀ ਉਮੀਦ ਕਰਦਾ ਵੀ ਤੁਸੀਂ ਸਮਝ ਹੀ ਗਏ ਹੋਵੋਗੇ ਚਾਹੀ
रोकला ओ बेले। हाँ जी डैडी जी। आ ब्राउन वाली गड्डी है। हाँ जी हाँ जी। ले टायर जमाई बोते ओए दी तां साली दी पैड़ी नहीं चजदी पई गोहा भी की सोचदा हूं मेरे नाल की बनी भाई गुरु जी दी कृपा नाल। हां जी बस कृपा जी रब दी आ जांदे बूट तां मैं लेके रहूंगा। लो आ गए भाई जी। भाई अपने हरमन लई रिश्ता लेके आए। सत श्री अकाल जी। ए सरदार साहब ने। सत श्री अकाल जी। ए चाचा जी ते काका जी। सत श्री अकाल जी। मुंडा कानू को लगया। कानू को जे पटवारी लगया हुंदा ਸਸੀ ਕਾਲ ਲੋਕਾਂ ਦੇ ਪੈਰਾਂ ਜਿਨਾ ਵੇਚਦਾ ਫਿਰਦਾ ਉਹ ਉਹ ਭੋਲੇ ਉਹ ਪਾਣੀ ਦੀ ਵਾਰੀ ਆ ਜਾ ਆਪਣੀ ਹਰਮਨ ਪੁੱਤ ਚਲੋ ਅੰਦਰ ਰਾਤ ਦਾ ਰੋਟੀ ਟੁੱਕ ਕਰੋ ਉਹ ਭੈਣੇ ਸਗੜੀ ਹੈ चल पुत एदा तो यही काम है प्रोणा कैसे है सब ठीक है वीरा सेवा पालना सेवा मई पर सेवा असल ता हुंदी है जे बंदे दा कोई रुतबा होवे कोई प्रभाव होवे कोई गलबात होवे बंदे च ਸਰਦਾਰ ਜੀ ਕਿਹੋ ਜਿਹੀਆਂ ਗੱਲਾਂ ਕਰਦੇ ਹੋ ਮੁੰਡਾ ਸਾਡਾ ਅਫਸਰ ਲੱਗਿਆ ਲੈ ਆ ਕਾਨੂੰ ਕੋ ਨੂੰ ਅਫਸਰ ਦੱਸੀ ਜਾਂਦਾ ਉਹ ਬਾਈ ਜੀ ਅਫਸਰ ਹੁੰਦਾ ਪਟਵਾਰੀ ਕਾਨੂੰ ਕੋ ਦੇ ਪੱਲੇ ਕੀ ਹੁੰਦਾ ਜੀਵਨ ਭਰਾਵਾ ਕਾਨੂੰ ਕੋ ਦੇ ਥੱਲੇ ਪੰਜ ਪਟਵਾਰੀ ਲੱਗੇ ਹੁੰਦੇ ਆ ਉਹ ਭੈਣੇ ਇਹੀ ਤਾਂ ਮੈਂ ਕਹਿੰਦਾ ਬਈ ਪੰਜੇ ਬੁੱਲੇ ਵੜਦੇ ਨੇ ਤੇ ਕਾਨੂੰ ਕੋ ਭੁੱਖਾ ਮਰਦਾ ਗੱਡੀ ਦੀ ਪਟਵਾਰੀ ਮੱਝ ਨੂੰ ਥਾਪੀ ਦੇ ਦੇਵੇ ਨਾ ਤੇ ਮੱਝ ਆਪਣੇ ਆਪ ਦੁੱਧ ਦੇਣ ਲੱਗ ਜਾਂਦੀ ਹੈ ਇੰਨਾ ਟੌਰ ਹੁੰਦਾ ਪਟਵਾਰੀ ਦਾ ਐਵੇਂ ਥੜਾ ਲੋਕੀ ਅੱਗੇ ਪਿੱਛੇ ਸਲਾਮਾਂ ਕਰਦੇ ਨੇ ਪਟਵਾਰੀ ਨੂੰ ਚੁੱਕ ਚੁੱਕ ਸਲਾਮਾਂ ਤਾਂ ਬੇਈਮਾਨੀ ਦੀ ਕਮਾਈ ਨੂੰ ਨਹੀਂ ਇਮਾਨਦਾਰ ਬੰਦੇ ਦੀ ਹਰੇਕ ਇੱਜ਼ਤ ਕਰਦਾ ਤੇ ਗੱਲ ਲਾ ਕੇ ਮਿਲਦਾ ਠੀਕ ਹੈ ਫਿਰ ਗੱਲ ਲੱਗੋ ਤੇ ਜਾਓ ਤੇ ਜਦੋਂ ਪਟਵਾਰੀ ਲੱਗ ਗਏ ਉਦੋਂ ਆ ਜਾਣਾ ਆ ਬੀਹੀ ਸਿੱਧੀ ਫਿਰਨੀ ਤੇ ਜਾ ਕੇ ਨਿਕਲਦੀ ਹੈ ਚੱਲ ਸੁਖਦੇਵ ਬਹੁਤ ਬਣ ਲਈ ਚਲੋ ਬਈ ਚਲੋ ਚੱਲ ਕਾਕਾ ਭੈਣ ਜੀ ਮੇਰੀ ਗੱਲ ਤਾਂ ਸੁਣੋ ਕਾਕਾ ਜੀ ਚੱਲ ਕਾਕੇ ਭੈਣ ਤੂੰ ਹੀ ਰੋਕ ਨਾ ਭੈਣ ਕੀ ਕਰੇ ਇੰਨਾ ਚੰਗਾ ਰਿਸ਼ਤਾ ਸੀ ਇਹਨੇ ਤਾਂ ਸਿਰਫ ਸਵਾਹ ਪਾਤੀ ਬਈ ਜਮੇ ਖੇਹ ਕਰਾਤੀ ਘਰ ਆਏ ਬੰਦੇ ਤੇ ਇੱਜ਼ਤ ਕਰਿਆ ਕਰ ਯਾਰ ਗੱਲ ਸੁਣਿਓ ਜੀ मेरे डैडी ना बड़े अड़ब सुभा दे ने उना दे दिमाग च जेड़ी गल एक वारी पै जांदी आ ओ फिर जांदी नहीं आ तुसी प्लीज इना दी गल दा गुस्सा ना करियो नहीं गुस्सा तां कोई नहीं जी पर ओ इन्नी हदक पहली बार होई है ना जी तां करके थोड़ा उपरा जा लग रिहा जी मैं ना थोनू एक गल पुछनी सी तुसी किसे तरह पटवारी नहीं लग सकते मैं जी बहुत तंग होके बहुत मेहनत करके कानू को लगिया जी फिर थोड़ी जी मेहनत होर कर लो है ना बोली शायद पटवारी लग जो दसो जी हुण मैं मेहनत करके उपरला ओहदा तां लै सकदा जी मेहनत करके थल्ले वाला ओहदा किवें लवां जी असल च ना ਜਦੋਂ ਤੁਸੀਂ ਮੈਨੂੰ ਪਹਿਲੀ ਵਾਰੀ ਉੱਥੇ ਬਾਜ਼ਾਰ ਦੇਖਣ ਆਏ ਸੀ ਉਦੋਂ ਮੈਂ ਵੀ ਤੁਹਾਨੂੰ ਦੇਖ ਲਿਆ ਸੀ ਉਹ ਜਾਣੀ ਦੀ ਮੈਨੂੰ ਦੱਸਣਾ ਜਾ ਤਾਂ ਨਹੀਂ ਆਉਂਦਾ ਪਰ ਤੁਸੀਂ ਮੈਨੂੰ
चंगे बहुत लगे सर। मैं भी उदने सोच लिया सी भी जसपाल सिंह सरदारनी तो तेरी यही बनूगी। मुंडा तो बहुत ही बीबा सी, अपनी हरमन की जोड़ी उहदे नाल बहुत सोहनी बनती सी। बीबे नूं क्या करिए भाभी, जद बाई ने मनना तो है नहीं, उहदी गलारी तो बस वह भरपूर सिंह पटवारी तैड़ी पई है। मलकी सच पुछे ना, मैनू वह जमा चंगा नहीं लगता, शराबी जिहा बंदा है। चल शराब तो भाभी हुण सारी दुनिया ही पींदी है। देखो इस गल तो कोई शक नहीं भाई, वह मुंडा पटवारी भरपूर सिंह नालों हर दर्जे वधिया है। पर जे बाई की थां ते खड़ के सोचिए तो रिश्ता भरपूर सिंह वाला भी माड़ा नहीं है। मैनू ए भी लगता है भी कानू घर च कलेश पवाना है, इन्हों ने मनना तो है नहीं। भाभी उन्हों दुप्यारी है वह जिहड़ा हरमन का माड़ा सोचूगा। चल नाले मैं बाई की इस गल नाल सहमत हाँ, मौके दे पटवारी वर्गी रीस कोई नहीं हुंदी। वो अपनी धी सियाणी है ते सियाणे धी पुत मां बाप का कहना नहीं मुड़िया करदे, तुसी कातों फिक्र करदे हो। जसपाल पुत्र रोटी ठंडी होगी। काका दरअसल वो अपने रिश्तेदार बनने के काबिल ही नहीं सी। तेनू कोई रिश्तियां दा घाटा है, कुड़ियां होर बथेरियां। अच्छा ऐ दस, कल तो शुरू है तेरी नौकरी? हाँ जी कल तो है जी। चल फिर मेरा शेरपुत बन, तू कल तो अपनी नौकरी ज्वाइन कर। हाँ जी चल हिम्मत कर। हैं जसपाल सिंह, माइसेल्फ जसपाल सिंह कानूगो। जय खवाया पीर। पूछ ले जी पित्र हैं। बापू मर गया सी पिछे जे। ओ अच्छा। ओदे वाली नौकरी मैनू मिल गई, चाचे ताया ने जोर जा पवा के जॉइनिंग कराती। मैं नौकरी छड़ने नू फिरदा, रायकोट वाला जगदीश पंडित कहिंदा 7 दिन मच्छियां नू आटा पा, मनोकामना पूरी होजू। चंगी मनोकामना। वैसे अपनी दिलचस्पी है नहीं छोटिया मोटिया सरकारी नौकरियां च। फिर जनाब दी दिलचस्पी कादे च? आपां भी रसूली बंदे आ। की असूल ने बाई जी दी जिंदगी दे? सीधा या असूल है भीरे, जिहड़ा तां आपां नूं पला दे देसी वो तां अपना भरा, ते जिहड़ा पला दे बिशकी वो समझ लै फिर अपना प्यो। Mm-hmm.
ਡੈਡੀ ਜੀ ਮੈਂ ਕਹਿੰਦਾ ਚਾਰ ਕਾਂਡਿਆਂ ਦੀ ਭੁਰਜੀ ਵੀ ਹੁਣ ਮੰਗਾਈ ਲਓ ਬਾਈ ਜੀ ਵਾਸਤੇ 6 ਅੰਡਿਆਂ ਦੀ ਭੁਰਜੀ ਲੈ ਕੇ ਆਓ ਪਹਿਲੇ ਡੈਡੀ ਜੀ ਇੱਕ ਗੱਲ ਦੱਸੋ ਬਈ ਮੈਨੂੰ ਸ਼ਰਾਬ ਪਿਲਾਉਣ ਦਾ ਤੁਹਾਡਾ ਕੀ ਫਾਇਦਾ ਬਸ ਤੂੰ ਇਹ ਸਮਝ ਲੱਗੇ ਅੱਜ ਤੋਂ ਪਟਵਾਰੀ ਜਸਪਾਲ ਸਿੰਘ ਇਹ ਆ ਕੀ ਮਤਲਬ ਜੇ ਤੈਨੂੰ 20,000 ਰੁਪਏ ਮਿਲ ਜੇ ਕੀ ਕਰੇਗਾ ਤੂੰ ਇਕੱਠੇ ਇਕੱਠੇ ਚੰਡੀਗੜ੍ਹੋਂ ਨਾ ਸ਼ਿਮਲੇ ਨੂੰ ਸਿੱਧੀ ਬੱਸ ਜਾਂਦੀ ਹੈ ਉੱਥੇ ਪੀਣ ਦੇ ਨਜ਼ਾਰੇ ਬਹੁਤ ਹੈ ਜਦ ਤੱਕ ਪੈਸੇ ਨਹੀਂ ਨਾ ਮੁੱਕਦੇ ਮੈਂ ਨਹੀਂ ਮੁੜਦਾ ਤੇ ਜੇ ਤੈਨੂੰ ਉੱਥੇ ਹੀ ਹੋਰ ਪੈਸੇ ਪਹੁੰਚੀ ਜਾਣ ਫੇਰ ਫਿਰ ਜਦ ਤੱਕ ਮੈਂ ਨਹੀਂ ਮੁੱਕਦਾ ਨਾ ਮੈਂ ਨਹੀਂ ਮੁੜਦਾ ਚੱਲ ਤੋਰ ਹੁਣੇ ਨੂੰ ਪੂਰਾ 20,000 ਉਹ ਸਮਾਨ ਫੜਾ ਪਹਿਲਾਂ ਉਹ ਹਾਂ ਸੱਚ ਆ ਵੀਰੇ ਆਈਡੈਂਟੀ ਕਾਰਡ ਆ ਜਨਾਬ ਦਾ ਜੁਆਇਨਿੰਗ ਲੈਟਰ ਤੇ ਆ ਬਾਕੀ ਦੇ ਸਰਕਾਰੀ ਪੇਪਰ ਰੁਕ ਜਾ ਬਾਕੀ ਪੈਸੇ ਪਹੁੰਚਦੇ ਰਹਿਣਗੇ ਤੈਨੂੰ ਟਾਈਮ ਚਲੋ ਠੀਕ ਹੈ ਚੰਗਾ ਲੈ ਵੀ ਜਸਪਾਲ ਸਿੰਘ ਬਣ ਹੀ ਗਿਆ ਫਿਰ ਪਟਵਾਰੀ ਹੈ ਹੁਣ ਮੈਂ ਜਾਣਾ ਤਾਂ ਮੇਰਾ ਕੰਮ ਜਾਵੇ ਆਪਣਾ ਇੱਕ ਬੰਦਾ ਬਹੁਤ ਖਾਸ ਆ ਮੇਰਾ ਬੇਲੀ ਉਹ ਆ ਉਹ ਇਹੋ ਜਿਹਾ ਆਈ ਡੀ ਕਾਰਡ ਬਣਾਊਗਾ ਕਿ ਸੁਪਰੀਮ ਕੋਰਟ ਦਾ ਜੱਜ ਵੀ ਨਹੀਂ ਪਛਾਣ ਸਕਦਾ ਚੜ ਗਿਆ ਆ ਫੜੀ ਪੋਤਣਾ ਬਾਏ ਡੈਡੀ ਚਾਚਾ ਜੀ ਸਤਿ ਸ਼੍ਰੀ ਅਕਾਲ ਹੁਣ ਨਹੀਂ ਮੁੜਦਾ ਜਸਪਾਲ ਨਾਲੇ 20,000 ਦਾ ਚਾਰ ਵੀਜ਼ਾ ਲੱਗ ਗਿਆ ਨਹੀਂ ਉਹ ਖਚਰੇ ਤਾਂ ਬਹੁਤ ਦੇਖੇ ਨੇ ਪਰ ਐਡਾ ਖਚਰਾ ਬੰਦਾ ਮੈਂ ਪਹਿਲੀ ਵਾਰ ਦੇਖਿਆ ਪਰ ਮੈਂ ਸਮਝਿਆ ਨਹੀਂ ਆਹ ਕੰਡਾ ਤਾਂ ਔਖੇ ਸੌਖੇ ਨਿਕਲ ਗਿਆ ਜਸਪਾਲ ਸਿੰਘ ਬਸ ਰੱਬ ਕਰੇ ਹੁਣ ਕੋਈ ਹੋਰ ਕੰਡਾ ਨਾ ਰਾਹ ਚ ਆ ਜਾਏ ਜੋਗਾ ਸਰ ਨਹੀਂ ਕਿਸੇ ਨੇ ਬਣ ਜਾਣਾ ਜੋਗਾ ਸਰ ਨਹੀਂ ਕਿਸੇ ਨੇ ਬਣ ਜਾਣਾ ਘਰ ਘਰ ਪੁੱਤ ਜੰਮਦੇ ਜੋਗਿਆ ਜੋਗਿਆ ਪਹੁੰਚ ਸਕੂਲ ਚੱਲਿਆ ਵੀ ਟਾਈਮ ਹੋ ਗਿਆ ਉਹ ਲਾਲਾ ਕੀ ਹਾਲ ਆ ਚੰਗਾ ਤਾਂ ਹੀ ਰਿਹਾ ਤਗੜਾ ਆਪਣੀ ਕਾਢ ਉਹਦਾ ਫੁੱਲਾਂ ਦੇ ਜੋਗਿਆ ਤੂੰ ਦੱਸ ਤੇਰੀ ਮਾਸਟਰੀ ਕਿਵੇਂ ਚੱਲਦੀ ਹੈ ਮਾਸਟਰ ਮਵਜਾ ਲੁੱਟਦਾ ਕੇ ਜਿਹੜੇ ਕਲਾਸ ਚ ਮੁਰਗੇ ਬਣਾ ਲਈਦੇ ਆ ਰਾਤ ਨੂੰ ਪਤੀਲੇ ਚ ਮਾਸਟਰ ਆ ਉਹ ਕਿਉਂ ਖੱਜਲ ਹੁੰਦਾ ਰਹਿਣਾ ਦੁੱਧਾਂ ਦੇ ਚੱਕਰ ਚ ਮੌਜ ਨਾਲ ਆਪਣੀ ਮਾਸਟਰੀ ਕਰ ਉਹ ਲਾਲਾ ਮੋਟਰਸਾਈਕਲ ਦਾ ਖਰਚਾ ਵੀ ਕੱਢਣਾ ਹੁੰਦਾ ਕਿ ਨਹੀਂ ਰਾਹ ਚ ਆਉਂਦੇ ਆਉਂਦੇ ਪਿੰਡਾਂ ਚੋਂ ਦੁੱਧ ਚੁੱਕਣਾ ਹੁੰਦਾ ਮੇਰਾ ਕੀ ਜਾਂਦਾ ਨਾਲੇ ਜਵਾਕਾਂ ਦੇ ਮਾਂ ਪਿਓ ਨਾਲ ਸਾਂਝ ਕੱਢ ਲਈਦੀ ਆ ਹਿਸਾਬ ਜੇ ਨਾਲ ਹੀ ਲੈ ਤੂੰ ਪੰਜਾਬੀ ਨਾ ਐਵੇਂ ਲਟਾ ਪੀ ਹੋਇਆ ਫਿਰਦਾ ਉਹ ਤੈਨੂੰ ਤਾਂ ਹਿਸਾਬ ਪੜਾਉਣਾ ਚਾਹੀਦਾ ਜੋਗਿਆ ਓਏ ਆ ਡਰਮ ਪਾਸੇ ਰੱਖਿਆ ਕਰੋ ਵਿਹਲੇ ਕਿਸੇ ਥਾਂ ਦੇ ਜਾਣ ਦੇ ਨਹੀਂ ਰੋਕੀ ਬਦਮਾਸ਼ ਨੂੰ ਮੈਂ ਤੇ ਕਿਹਾ ਇਹ ਹਾਡੀ ਮਾਝੀ ਛੜ ਮਾਰਦੀ ਆ ਆ ਹੋਰਾਂ ਦੇ ਵੀ ਡੰਗਰ ਖੁੱਲੇ ਫਿਰਦੇ ਆ ਮਾਸਟਰ ਜੀ ਆਪਣੇ ਪਿੰਡ 'ਚ ਨਵੀਂ ਵੈਲੀਆਂ ਦੀ ਪਨੀਰੀ ਉਗਰੀ ਹੈ ਕੋਈ ਨੀ ਆ ਜਾਂਦੇ ਜੇਲ੍ਹ 'ਚੋਂ ਚੱਲੇ ਬਦਮਾਸ਼ ਨੂੰ ਖੁੱਟਾਂ 'ਚ ਵਾੜ ਦੂ ਖੁੱਟਾਂ 'ਚ ਛੱਡ ਯਾਰ ਮਾਸਟਰ ਜੀ ਨਾਲ ਗੱਲ ਤੁਰੀ ਕੋਈ ਗੱਲ ਤੇ ਹੁਣ ਫਿਰ ਤੁਰਦਿਆਂ ਤੁਰਦਿਆਂ ਤੁਰਦੀ ਹੁੰਦੀ ਕਿ ਆਹ ਵੇਖ ਮੈਂ ਬਿੱਲ ਦਾ ਜੂਸ ਕਢਾ ਕੇ ਲਿਆਂਦਾ ਮੈਡਮ ਵਾਸਤੇ ਤਾਜ਼ਾ ਤਕੜਾ ਹੈ ਜੇ ਤੇਰੀ ਲੋੜ ਹੋਵੇ ਮੈਨੂੰ ਦੱਸੀ ਤੇਰੀ ਲੋੜ ਨੂੰ ਮੈਂ 14 ਸਾਲਾਂ ਦਾ ਸਰਬਾਲਾ ਬਣਾਉਣਾ ਆਪਣੇ ਵਿਆਹ 'ਚ ਜਿੱਥੇ ਬਾਕੀ ਭੰਗੜਾ ਪਾਉਣਗੇ ਉੱਥੇ ਤੂੰ ਵੀ ਪਾ ਲਈ ਚੰਗਾ ਲਾਲਾ ਮੇਰੀਆਂ ਢੋਲੀਆਂ ਤੋਂ ਆ ਛੱਡੀ ਸ਼ਾਮ ਨੂੰ ਲੈ ਜਾਊਂਗਾ ਚੰਗਾ ਬੈ ਜੀ ਮਾਸਟਰ ਜੀ ਕਹਿ ਲਿਆ ਕਰ ਲੱਗਦਾ
पतंदरा हरमन मैडम आते लिया मैं तू तो बाद च डोलू धो मांज के इतने टंगना बस ओके वैसे हरमन मैडम आई नहीं अजे हाले नहीं जी आई आवी भी कितना ये तो कमलिया दिलानों दिलान की राह होंगी है बिल्कुल मास्टर जी जब तीन सर जोगा सिंह स्कूल के गेट से खलो के सदर की डोरी ना खिचे हरमन मैडम घरों किमें तुरे आवे ये आ सर जोगा सिंह ने मारिया पहला तुनका और घरे बैठिया हरमन मैडम नू आ गई चुन चुनी ते आ हरमन मैडम दे कदम अपने आप तुर पे अपनी स्कूटरी वाल आ मैडम ने पोले जे अंगूठे नाल मारी है स्कूटरी नू सेल्फ पर टीट स्कूटरियां ने मासूम सेल्फां नू कित्थे मानदियां ने ये नहीं मानदियां ये ते फिर मैडम हरमन ने सर जोगा सिंह नू याद करके आ मारी है स्कूटरी दिखे सुनी कि नहीं कर कर आ मैडम निकली घरों बालिया भोली वेली नू मगर आओ वे हवा दे बुलिया दे नाल गाउंदी पैगी स्कूल दे रा वे मैनू खिच लै वैरिया खिच लै चबारे विच बां फड़ के वे मैनू खिच लै मास्टरा मास्टर जी शिंदी मैनू तूस तूस कहंदा और सौरिया तेनू मलाई चाप कवे चपेड़ ना खाली मेरे कोलों दौड़ जा तू आलो लांगी हरमन मैडम हुण तू खा लेनी मेरे कोलों अन्ना होया उहनू पता लग गया तेनू नहीं पता लगा हरमन मैडम लंघ गई मैं करा मास्टर जी नजारा ही अन्ना आउंदा है मेरिया दे अपनी अखां बंद हो गईआं है देख इश्क च अन्ना मैं होया फिर ना ते अन्नी इहने पाई इक छड्डा तेरे कन्न ते ताजा बिल दा जूस कढ़ा के ल्यांदा पढ़ो तुसी लिया भी आइटम पेश करो सुरेश कुमार राजू जा जाके पोली मैडम नु बुला के लिया जूस पी लूगी नहीं पोली मैडम ने की करना दसो पक्की वेले दा जूस है ते कच्चे स्टाफ नु जरूर पियाना दसो कोई ना पी लूगी ओ क्यारियां चो ना लंघ मैं लपड़ मारना आन के तेरे बाहर दी लंघ मास्टर जी प्यार नाल ते किसी भी बंदे नु वश्च कर लो अच्छा जी असि ते आप जाने हां सानू कोई प्यार नाल वश्च कर ले साडा वश ही नहीं चलदा ते हां जी सर मैं क्या जूस आ गया ते तुही पियो सस्रीकाल मास्टर जी आ जूस मिलदा या हां जी वैसे बाजारों भी मिलदा या ताजा कड़वाया लगदा पियो मास्टर जी माड़ा जा नींबू पवा दंदे बीबा सामने बूटे लगे हैं नींबूआं दे जेड़े साइज दा चाहिए जाके तोड़ लिया उथों ओ नींबू ओ ताजी कच्चे ने तो तू भी पक्की नहीं होई अजे वैसे दो परमानेंट बंदे जो तो गल कर रहे हो ना तो टेंपरेरी बंदा विच बोलता वैसे ही बुरा लगता है तुसी पियो जी चलो छको तुही ओ ज्यादा सिंह ना फसाया करो भोली ना सरपंचनी दी पोतरी आहो होगी सरपंचनी दी पोतरी अही भी सरकारी मुलाजम हाटे के केड़ा खंग जू बिहार में सरकार बदली लोगों को अर्थव्यवस्था में सुधार की उम्मीद अच्छा तो पंजाब की अर्थव्यवस्था का क्या हालचाल है भाई पटवार खाना किधर है बताता हूँ इस फिरनी को टाप के ना सड़क के खब्बे पासे एक टाली है ओ बंदे दा पुत्त बन के पंजाबी च दस ना असि बांग्लादेश तो आए नाले भैया ओ आ असि नहीं ओ यार जिवें सियाने कहंदे ने ना पटवारी ते बीमारी तो रब बचावे कदे कदे ते धर्म ना मेरा जी आया करता भाई पटवारियां नु तड़ों फड़ के छप्पर च डोब डोब मारते यार पैसा लाए बिना कुर्सी तो लग सकता ही नहीं करते ओ तो बाहर हो असि आपे लब लांगे ना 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 हुण केड़ा मैं हिंदी बोलदा मेरे सुन के जायो थोड़ा काम पैसा बने ना बने मेरा काम जरूर बना के आयो पटवार खाने दी कंध ते गंदियां गंदियां गाला लिख के आयो आ चको कोला गंदियां गंदियां गाला लिखण दी की लोड़ सामने तो बैठे कढ़ दे शाबाश शाबाश कढ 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 ओ मूर्खा यही ने पटवारी साहब हम कदे पहला मिले नहीं थे ना जी
ਸਾਲਾ ਤੂੰ ਉਸਤਾਦਾ ਇਹ ਪਟਵਾਰੀ ਸਾਹਿਬ ਜੀ ਨੇ ਇਹਨਾਂ ਦਾ ਮੁਕਾਬਲਾ ਡੀਟੀਓ ਨਹੀਂ ਕਰਦਾ ਦੁੱਧ ਚ ਝੰਜਰ ਵੱਟਾ ਹੋ ਜਾਂਦਾ ਠੰਡਾ ਠੰਡਾ ਠੰਡੇ ਠੰਡੇ ਦੀ ਕੀ ਲੋੜ ਆ ਤੱਤੀਆਂ ਤੱਤੀਆਂ ਦਾ ਛਕਾ ਕੇ ਹਟਿਆ ਹੁਣ ਇੱਕ ਹਿਸਾਬ ਤਾਂ ਤੇਰਾ ਮੈਂ ਲਾ ਲਿਆ ਕਿ ਪਿੰਡ ਦਾ ਸਭ ਤੋਂ ਬੜਾ ਨੰਗ ਤੂੰ ਹੈ ਜੇ ਤੇਰੇ ਨੌ ਮਿੱਤਰਾ ਮਰਲਾ ਵੀ ਹੁੰਦਾ ਨਾ ਤਾਂ ਘੱਟੋ ਘੱਟ ਪਟਵਾਰੀ ਨਾਲ ਆਏ ਤਾਂ ਨਹੀਂ ਗੱਲ ਕਰਦਾ ਸੀ ਚਲੋ ਖੇਲੋ ਅਬ ਖੇਲੋ ਖੇਲੋ ਚਲੋ ਉਹ ਪਟਵਾਰੀ ਸਾਹਿਬ ਜੀ ਨਾ ਜਾ ਕੇ ਛੱਡਿਆ ਹੁੰਦਾ ਸੌ ਕਤੀੜ ਤੁਰੀ ਫਿਰਦੀ ਹੈ ਪਰ ਇਹ ਤਾਂ ਕਾਰ ਚਾ ਜ਼ਿੰਮੇਵਾਰੀ ਵੀ ਕੋਈ ਚੀਜ਼ ਆ ਲੈ ਵੀ ਪਟਵਾਰੀਆ ਚੁਣ ਲਾ ਫਿਰ ਕੰਧ ਤੇਰੀ ਚੁਆਇਸ ਦੀ ਤੇ ਗਾਲਾਂ ਮੇਰੀ ਚੁਆਇਸ ਦੀਆਂ ਚੁਆਇਸ ਸ਼ਾਬਾਸ਼ ਆਈਲੈਟਸ ਕਰੂਗਾ ਹੈ ਲੈ ਵੀ ਬਣ ਗਿਆ ਤੇਰਾ ਯਾਰ ਕਾਨੂੰਗੋ ਤੋਂ ਪਟਵਾਰੀ ਵੈਸੇ ਨਾ ਜਨਾਨੀਆਂ ਮਗਰ ਲੱਗ ਕੇ ਇਹੋ ਜਿਹੇ ਫੈਸਲੇ ਲੈਣੇ ਨਹੀਂ ਚਾਹੀਦੇ ਊਂ ਹੀ ਨਾ ਫੜੇ ਜਾਈਏ ਹਾਂਜੀ ਦੱਸੋ ਇਹ ਨੇ ਨਵੇਂ ਪਟਵਾਰੀ ਜਸਪਾਲ ਸਿੰਘ ਜੀ ਅੱਛਾ ਅੱਛਾ ਸਤਿ ਸ੍ਰੀ ਅਕਾਲ ਜਨਾਬ ਮੈਂ ਚਰਨ ਸਿੰਘ ਮਹਿਕਮੇ ਵੱਲੋਂ ਚਿੱਠੀ ਆ ਗਈ ਸੀ ਕਿ ਤੁਸੀਂ ਆਉਣਾ ਆਓ ਜਨਾਬ ਤੁਹਾਡਾ ਦਫ਼ਤਰ ਦਿਖਾ ਦਿਆਂ ਤੁਹਾਡਾ ਦਫ਼ਤਰ ਐਂ ਟਿਚਨ ਕਰਾਤਾ ਸੀਗਾ ਜੀ ਬਸ ਆਹ ਪੱਖਾ ਥੋੜ੍ਹਾ ਹੜ ਕੇ ਚੱਲਦਾ ਐਂ ਸੀ ਸਿਰ 'ਤੇ ਨਾ ਡਿੱਗ ਪਏ ਇਸ ਲਈ ਤਾਰਾਂ ਕਢਵਾਤੀਆਂ ਪਰ ਮੈਂ ਤੜਕੀ ਬੰਦਾ ਬੁਲਾ ਕੇ ਠੀਕ ਕਰਾ ਦੂੰਗਾ ਜੀ ਯਾਰ ਪਟਵਾਰੀ ਦੇ ਦਫ਼ਤਰ 'ਚ ਫੋਨ ਨਹੀਂ ਹੁੰਦਾ ਨਹੀਂ ਜੀ ਇੱਥੇ ਫੋਨ ਨਹੀਂ ਹੁੰਦਾ ਜੀ ਹੋਰ ਸੇਵਾ ਦੱਸੋ ਜਨਾਬ ਚਾਹ ਪੀਓਗੇ ਆਹੋ ਚਾਹ ਬਣਵਾ ਲਾ ਯਾਰ ਪਕੌੜੇ ਬਣਵਾ ਲਈ ਨਾਲ ਗੋਭੀ ਵਾਲੇ ਠੀਕ ਹੈ ਜੀ ਕੱਚੀ ਰੱਖੀ ਨਾਲੇ ਥੋੜ੍ਹੇ ਜਿਹੇ ਪਟਵਾਰੀਆ ਗੁਲਗਲੇ ਨਹੀਂ ਛਕੇਗਾ ਉਹ ਯਾਰ ਗੁਲਗਲੇ ਤਾਂ ਖਾ ਲਾਂਗੇ ਪਰ ਪਹਿਲਾਂ ਜਿਹਨੂੰ ਦੇਖਣਾ ਹੈ ਉਹਨੂੰ ਤਾਂ ਦੇਖ ਲਈਏ ਚਲੋ ਆ ਜਾ ਇੱਧਰ ਆ ਮੇਰੀ ਵਿੱਦਿਆ ਤਾਂ ਇਹੀ ਕਹਿੰਦੀ ਆ ਯਾਰ ਕੰਧ ਬੜੀ ਉੱਚੀ ਆ ਲੈ ਵੀ ਪਟਵਾਰੀਆ ਮੈਨੂੰ ਤਾਂ ਲੱਗਦਾ ਰੱਬ ਨੇ ਸੁਣ ਲਈ ਤੇਰੀ ਮੈਨੂੰ ਲੱਗਦਾ ਮੇਰੇ ਤੋਂ ਪਹਿਲਾਂ ਵੀ ਕਿਸੇ ਦੀ ਸੁਣੀ ਹੋਈ ਸੀ ਓਏ ਹੋਏ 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 ਉਹ ਇਹੋ ਜਿਹੀ ਮਲਿਕਾ ਹੁਸਨ ਲਈ ਜੇ ਫੜੀ ਵੀ ਜਾਈਏ ਤਾਂ ਕਿੱਡੀ ਗੱਲ ਆ ਉਹ ਯਾਰ ਭਰਜਾਈ ਤਾਂ ਉਦਣ ਨਾਲੋਂ ਵੀ ਸੋਹਣੀ ਲੱਗੀ ਜਾਂਦੀ ਪਿੱਛੇ ਹੋ ਕੋਈ ਤਾਂ ਭੋਲੀ ਆ ਯਾਰ ਤੇਰੀ ਭਰਜਾਈ ਆ ਤੇਰੀ ਭਰਜਾਈ ਕਿੱਥੇ ਆ ਫਿਰ ਜਾਏਗਾ ਕੁੜੀਆਂ ਘਰੋਂ ਬਾਹਰ ਕੱਲਣ ਦਾ ਮੈਂ ਕਹਿੰਦਾ ਟੱਠੇ ਖੂਹ ਚ ਪਈਆਂ ਨੌਕਰੀਆਂ ਆਪਣੀਆਂ ਕੁੜੀਆਂ ਤੇ ਘਰੇ ਚੰਗੀਆਂ ਬਸ ਕਾਹਤੋਂ ਵੇ ਆ ਕੀ ਕਹੀ ਜਾਂਦਾ ਤੂੰ ਕੀ ਦੱਸੀਏ ਹੁਣ ਵੇਖੋ ਮੈਂ ਗੱਲ ਕਰਨਾ ਆਪਣੀ ਭੋਲੀ ਦੀ ਵੇਖੋ ਮੇਰੀਆਂ ਤੇ ਨਿੱਕੀਆਂ ਭੈਣਾਂ ਅਰਗੀ ਏ ਪਰ ਜਮਾਨੇ ਦੀ ਅੱਖ ਬੜੀ ਮੈਲੀ ਏ ਭੈਣੇ ਕੀ ਦੱਸੀਏ ਮਜ਼ਾਰ ਹੈ ਪਿੰਡ ਚ ਕੋਈ ਮੇਰੀ ਪੋਤੀ ਕਨੀ ਝਾਕ ਵੀ ਜਾਵੇ ਕੀ ਦੱਸੀਏ ਹੁਣ ਆਂਦੇ ਨਾ ਭਈ ਟੱਕੀ ਰਿੱਝੇ ਤੇ ਕੋਈ ਨਾ ਬੁੱਝੇ ਪਟਵਾਰੀ ਨੀ ਆਇਆ ਜਿਹੜਾ ਪਟਵਾਰ ਖਾਨੇ ਚ ਨਵਾਂ ਬੁਰਛਾ ਜਿਹਾ ਗੋਲ ਮੁੱਛਾਂ ਵਾਲਾ ਮਾੜੀ ਅੱਖ ਰੱਖਦਾ ਆਪਣੀ ਭੋਲੀ ਤੇ ਚਿੱਠੀਆਂ ਲਿਖ ਲਿਖ ਕੱਲਦਾ ਜੇ ਉਹਨੂੰ ਇਹ ਤੇ ਕੁਦਰਤੀ ਇੱਕ ਚਿੱਠੀ ਮੇਰੇ ਹੱਥ ਲੱਗ ਗਈ ਤੇ ਮੈਂ ਸਿੱਧਾ ਹੀ ਲੈ ਕੇ ਤੁਹਾਡੇ ਕੋਲ ਆ ਗਿਆ ਪਿੰਡ ਚ ਨੀ ਕਿਸੇ ਨਾਲ ਗੱਲ ਕੀਤੀ ਮੈਂ ਆਪੇ ਪੜ੍ਹ ਲਓ ਤੁਸੀਂ ਆਉਂਦੇ ਆ ਨਾ ਭਾਈ ਹੱਥ ਕੰਗਣ ਕੁਆਰ ਸੀ ਕਿਹਾ ਤੇ ਸਾਰਾ ਤੁਹਾਡੇ ਸਾਹਮਣੇ ਹੀ ਆ ਨਾ ਕੱਚਾ ਚਿੱਠਾ ਸਾਨੂੰ ਤਾਂ ਜਦੋਂ ਪਤਾ ਲੱਗਿਆ ਬਈ ਤੁਸੀਂ ਪਟਵਾਰੀ ਲੱਗ ਗਏ ਹੋ ਅਸੀਂ ਸੋਚਿਆ ਚਲੋ ਜਾ ਕੇ ਵਧਾਈ ਦੇ ਆਈਏ ਹਾਂਜੀ ਬਾਕੀ ਕਾਕਾ ਜੀ ਗੱਲ ਤਾਂ ਦੇਖੋ ਟਾਈਮ ਟਾਈਮ ਦੀ ਹੁੰਦੀ ਹੈ ਸਾਡੇ ਟੱਬਰ ਤੋਂ ਭਾਈ ਗਲਤੀ ਤਾਂ ਬਹੁਤ ਵੱਡੀ ਹੋਈ ਹੈ ਜਿਹਦੀ ਅਸੀਂ ਤੁਹਾਤੋਂ ਮਾਫ਼ੀ ਮੰਗਣ ਆਇਆ ਬਈ ਬੋਲ ਪੁੱਛ ਲਿਓ ਆਪਣੇ ਡੈਡੀ ਜੀ ਨੂੰ ਜੇ ਰਿਸ਼ਤੇ ਦੀ ਗੱਲ ਅੱਗੇ ਤੋਰਨੀ ਹੈ ਤਾਂ ਲਹਿ ਬਈ ਜੇ ਤੋਰਨ ਦਾ ਕੀ ਮਤਲਬ ਹੋਇਆ ਗੱਲ ਤਾਂ ਅੱਗੇ ਤੋਰਨੀ ਤੋਰਨੀ ਹੈ ਤੁਸੀਂ ਫਿਕਰ ਨਾ ਕਰੋ ਕਾਕਾ ਜੀ ਤੁਹਾਡੇ ਡੈਡੀ ਜੀ ਨਾਲ ਗੱਲ ਅਸੀਂ ਤੋੜਦੇ ਨੀ ਕੁੜੀਏ
दुध ना ले आई मास्टर जान ही लगे सुन वे अमृतसरिया जे तेरी गल होई सच्ची तो पटवारी है नहीं जे होई झूठी तो तू है झूठी कानू जी ये हुण इहदे छेत्र पैणे जे तुहानूं मैं दसां ये तो हुण पंचायत ही फैसला करूगी ये तो है बस मैं तो इन्नी गल कहनी चाहना जी के चिट्ठी भोली लेनी लिखी गई उस मुद्दे ते भी आने तू बस इन्ना दस भी लिखाई तेरी आ हाँ जी लिखी मेरी है जी आ चक मौके ही गल बेबे जी जसपाल वीरे नूं तां मैं वीरा कहनी आ नाले इन्हां दा व्याह तां हरमन नाल होण वाला है हाँ जी जी ए जसपाल होना नूं फसाउण दी कोई चाल आ तुसीं चुप करो कुड़ियो पंचायत दे फैसलां च कुड़ियां नहीं बोलदियां हुंदियां चुप कर जा पुत तू ना बोल कर गया फिर यार मार इत्थे रखिया सी तैनूं इत्थे बाकी गल्लां दीआं गल्लां बैटर ला मेरी यार तू ना मेरे तो जुत्तियां खाली बंदियां को खड़ जा नाले बेल्ट मेरी है क्यों भाई ए गल सही है कि थोड़ी कुड़ी दे व्याह दी गल इस मुंडे नाल चल रही है हाँ जी ताई जी गलत चलती है जी पर मुंडा एड्डी वड्डी गलती नहीं कर सकता एड्डे उच्चे खानदान दा है ते लो जी वड्डे खानदान वाले इहो जिहियां करतूतां करदे हुंदे ने गरीब बंदा ते अपनी वोटी वल देखण लगा सौ वारी सोचदा भी देखांगे ना इसे खानदान दीआं सिफतां करदा सन लै चढ़ता चंद यार विचार नाल ही गल है ਬਈ ਹਲੇ ਤਾਂ ਇਹ ਸਰਪੰਚਨੀ ਦੀ ਪੋਤੀ ਐ ਜੇ ਹੋਰ ਕਰਦੀ ਹੁੰਦੀ ਪਤਾ ਨਹੀਂ ਇਹਨੇ ਕੀ ਕੁਛ ਕਰ ਦੇਣਾ ਸੀ ਪੱਕੀ ਗੱਲ ਤਾਂ ਮੁੱਦਾ ਉੱਠ ਖੜਾ ਜੇ ਵਿਚਾਰੀ ਐ ਕਿਤੇ ਗਰੀਬ ਕਰਦੀ ਹੁੰਦੀ ਤਾਂ ਪਾਪੀ ਪਤਾ ਨਹੀਂ ਕੀ ਕੁਛ ਕਰਦਾ ਉਹਦੇ ਨਾਲ ਵੇਖੋ ਜੀ ਮੈਂ ਬੇਨਤੀ ਕਰਾਂਗਾ ਕਸੂਰਵਾਰ ਨੂੰ ਸਜ਼ਾ ਮਿਲਣੀ ਚਾਹੀਦੀ ਆ ਫਿਰ ਭਾਵੇਂ ਉਹ ਪਟਵਾਰੀ ਕਿਉਂ ਨਾ ਹੋਵੇ ਹਾਂ ਤੂੰ ਦੱਸ ਦੇ ਉਹਨਾਂ ਨੂੰ ਆਹੀ ਗੱਲ ਸਜ਼ਾ ਤਾਂ ਮਿਲੂਗੀ ਜ਼ਰੂਰ ਮਿਲੂਗੀ जी अब बच्चा कुछ कहना चाहुंदा कोई फैसला लैण तो पहला एदी गल जरूर सुन लो बोल पुत मटर जी ने जद सानू कुटना जा कन फड़ाने होन ना ए अपने सज्जे हाथ दी चीची दे नौ नाल अखर रगड़ के गलत अखर लिख देंदे ने अजे भी देख लो इना दी सज्जे हाथ दी चीची दा नौ वधिया आया है बकवास कर रहे जा देख ਵਧਿਆ ਹੋਇਆ ਜੀ ਆ ਚਿੱਠੀ ਚ ਵੀ ਜੀ ਅੱਖਰ ਖੁਰਚ ਕੇ ਭੋਲੀ ਲਿਖਿਆ ਹੋਇਆ ਦਰਅਸਲ ਮੇਰੀ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਮੇਰੀ ਨਾ ਸੱਜੇ ਹੱਥ ਦੀ ਚੀਚੀ ਬਹੁਤ ਬਦਤਮੀਜ਼ ਹੈ ਇਹ ਤਾਂ ਜਦੋਂ ਜੀ ਕਰਦਾ ਕਿਤੇ ਨਾ ਕਿਤੇ ਕੋਈ ਖੁਰਚਣ ਲੱਗ ਪੈਂਦੀ ਹੈ ਤੇ ਮੈਨੂੰ ਫਿਰ ਉੱਤੇ ਕੁਛ ਨਾ ਕੁਛ ਲਿਖਣਾ ਪੈ ਜਾਂਦਾ ਵੇਖੋ ਮੈਂ ਪੂਰੀ ਪੰਚਾਇਤ ਕੋਲੋਂ ਆਪਣੀ ਇਹ ਚੀਚੀ ਦੀ ਤਰਫੋਂ ਮਾਫ਼ੀ ਮੰਗਦਾ ਜੀ ਬਕਵਾਸ ਕਰ ਮਾਸਟਰ ਜੇ ਭੁੱਲ ਕੇ ਵੀ ਇਸ ਪਿੰਡ ਚ ਪੈਰ ਪਾਏ ਨਾ ਮੈਂ ਤੇਰੇ ਗਿੱਟੇ ਛੰਗ ਦੂੰਗੀ ਨਹੀਂ ਵੇਖੋ ਜੀ ਮੈਂ ਸਰਕਾਰੀ ਸਕੂਲ ਮਾਸਟਰ ਹਾਂ ਤੇ ਸਕੂਲ ਤੇ ਮੈਨੂੰ ਆਉਣਾ ਪੈਣਾ ਮੈਂ ਟੈਲੀਫੋਨ ਤੇ ਥੋੜਾ ਬੱਚੇ ਪੜਾ ਸਕਣਾ ਠੀਕ ਹੈ ਸਕੂਲ ਚ ਆਈ ਪਿੰਡ ਚ ਨਾ ਆਈ ਵੇਖੋ ਪੰਚਾਇਤ ਸਰਕਾਰੀ ਮਾਮਲਿਆਂ ਚ ਦਖਲ ਬਿਲਕੁਲ ਨਹੀਂ ਦੇ ਸਕਦੀ ਸਕੂਲ ਤੇ ਮੈਂ ਆਵਾਂਗਾ ਜੀ ਫਿਰ ਸਕੂਲ ਚ ਪੈਰ ਧਰੀ ਪਿੰਡ ਚ ਪੈਰ ਨਾ ਧਰੀ ਓਏ ਜੀ ਨਾ ਕਰ ਅੱਛਾ ਇਹ ਫੈਸਲਾ ਫਿਰ ਮਤਲਬ ਅੱਜ ਤੋਂ ਲਾਗੂ ਹੋ ਗਿਆ ਜੀ ਅੱਜ ਤੋਂ ਨਹੀਂ ਹੁਣੇ ਤੋਂ ਆ ਬਸ ਹਾਂਜੀ ਹਾਂਜੀ ਮੈਂ ਚੱਲਾਂ ਮੇਰਾ ਮੋਟਰਸਾਈਕਲ ਤੇ ਮੈਂ ਚੱਲਿਆ ਜੀ ਪਿੱਛੇ ਹੋ ਜਾ ਯਾਰ ਵੀ ਰਾਸ ਨਹੀਂ ਖੜੇ ਹੋਈ ਜਾਂਦਾ ਹਾਂ ਕਰ ਫੈਸਲਾ ਬਹੁਤ ਵਧੀਆ ਕੀਤਾ ਸਾਰੇ ਪਿੰਡ ਵਾਲੇ ਸੁਣ ਲਓ ਇਹ ਬੰਦਾ ਪਿੰਡ ਦੀ ਜੂਝ ਨਹੀਂ ਵਾਟਾ ਚਾਹੀਦਾ ਹਾਂਜੀ ਅਸੂਲ ਤੇ ਫਿਰ ਅਸੂਲ ਹੀ ਹੁੰਦੇ ਹਨ ਮਾਟਰ ਜੀ ਲੰਘੋ ਉਹ ਤੂੰ ਹੀ ਆ ਜਾ ਭਰਾਵਾ ਇੱਥੋਂ ਤਰਖੇੜੀ ਪਿੰਡ ਦੀ ਜੂ ਸ਼ੁਰੂ ਹੁੰਦੀ ਹੈ ਕਿਤੇ ਉੱਥੇ ਜਾ ਕੇ ਮੇਰਾ ਪੈਰ ਲੱਗ ਗਿਆ ਤੇ ਹੋਰ ਨਾ ਕਿਤੇ ਗਾਟਾ ਹੀ ਲਾ ਦੇਣ ਮਾਸਟਰ ਹੋਣਾ ਦਾ ਪਿੱਛੇ ਹੋ ਜਾ ਆ ਜਾ ਚਲੋ
ਆਦੀ ਹੋ ਗਈ ਯਾਰ ਵੈ ਕਿੱਥੇ ਪਿੰਡ ਵਾਲੇ ਤੇ ਮੈਂ ਨਹੀਂ ਪੈਰ ਲੱਗਣ ਦਿੰਦਾ ਹੁੰਦਾ ਤੇ ਕਿੱਥੇ ਪਿੰਡ ਵਾਲੇ ਮੇਰੇ ਪੈਰ ਚਕਾ ਛੜੇ ਪਰ ਮਾਸਟਰ ਜੀ 500 ਰੁਪਈਆ ਥੋੜਾ ਨਹੀਂ ਮੈਂ ਤੇਰੇ ਕੰਨਾਂ ਤੇ ਛੱਡਣੀ ਆ ਤੇਰੇ ਤੈਨੂੰ ਦੱਸਾਂ ਹਾਂ ਤੇਰੇ ਵਰਗੇ ਨੂੰ ਤੇ ਮੈਂ ਮੋਟਰਸਾਈਕਲ ਧੋਣ ਨੂੰ ਨਾ ਦਾਂ ਤੈਨੂੰ ਚਲਾਉਣ ਨੂੰ ਦੇਤਾ ਮੈਂ ਹਾਂ ਕੰਮ ਹੀ ਕੀ ਆ ਤੇਰਾ ਬਸ ਇਹੋ ਹੀ ਨਾ ਵੀ ਮੇਰੇ ਪੈਰ ਨਹੀਂ ਪੁੰਜੇ ਲੱਗਣ ਦੇਣੇ ਉਹ ਪਰ ਸਕੂਲ ਕੌਣ ਖੋਲੂਗਾ ਛਾਪਾ ਪੈ ਗਿਆ ਨਾ ਮੇਰੀ ਨੌਕਰੀ ਗਈ ਕਿਤੇ ਨਹੀਂ ਜਾਂਦੀ ਨੌਕਰੀ ਤੇਰੀ ਦਿਓ ਘਰ ਸਵੇਰੇ 3 ਕਿਲੋ ਦੁੱਧ ਪਾ ਕੇ ਆਉਣਾ ਮੈਂ ਤੋਕੜ ਮਹੀਂ ਦਾ ਉਹ ਵੀ ਮੁਫਤ ਠੀਕ ਹੈ ਮਾਸਟਰ ਜੀ ਤੇ ਕਿਲੋ ਕੁ ਦੁੱਧ ਮੇਰਾ ਵੀ ਪਾ ਦਿਓ ਚਲ ਅਸੀਂ ਕਿਲੋ ਪਾਣੀ ਹੋਰ ਪਾ ਛੜਿਆ ਕਰਾਂਗੇ ਇਹਦੇ 'ਚ ਉਹ ਕਿਲੋ ਤੇਰਾ ਪੱਕਾ ਮਾਸਟਰ ਜੀ ਬਿੱਟੂ ਦਾ ਫੈਸਲਾ ਮੈਂ ਕਰਾਇਆ ਜ਼ਿੰਮੇਵਾਰੀ ਲੈਣੀ ਪੈਂਦੀ ਹੈ ਯਾਰ ਫਿਰ ਵੀ ਮੋਤਵਾਰ ਬੰਦਾ ਕੀ ਹਾਲ ਆ ਲਾਲਾ ਵਧੀਆ ਮਾਈਟਰ ਕਿਉਂ ਔਖਾ ਹੋ ਜਾਣਾ ਥੱਲੇ ਪੈਰ ਲਾਲਾ ਗੰਡਾਸਾ ਭਾਂ ਕਿਤੇ ਦੇ ਪਰ ਜਾਊ ਦੌਲਤਾ ਓ ਤੂੰ ਦੋਨੋਂ ਕਿਤੇ ਜੋੜ ਕੇ ਮਾਰੀ ਇਹ ਤਾਂ ਜਾਊਗਾ ਗਜਾ ਨੂੰ ਚੀਰਦਾ ਉਹ ਹੀ ਰਿਹਾ ਓ ਲਾਂਤਾ ਤੇਰੇ ਤੂੰ ਵੀ ਪਿੰਡ ਵਾਲੇ ਨਾਲ ਰਲ ਗਿਆ ਮਾਈਟਰ ਜੀ ਯਾਰੀ ਆਪਣੀ ਜਗ੍ਹਾ ਪਿੰਡ ਦੀ ਜ਼ਿੰਮੇਵਾਰੀ ਆਪਣੀ ਜਗ੍ਹਾ ਹੀਰਾ ਸਿਉਂ ਤਾਂ ਪਿੰਡ ਦੇ ਨਾਲ ਕੋਈ ਨਾ ਸਾਨੂੰ ਵੀ ਲੋੜ ਨਹੀਂ ਪੈਰ ਥੱਲੇ ਲਾਉਣ ਦੀ ਅਸੀਂ ਡਰਾਈਵਰ ਰੱਖ ਲਿਆ ਓ ਮਾਸਟਰਾ ਤੇਰੇ ਦੁੱਧ 'ਚ ਅੱਜ ਕੱਲ੍ਹ ਫੈਟ ਬਹੁਤ ਘੱਟ ਆਉਂਦੀ ਹੈ ਦੌਲਤ ਰਾਮਾ ਤੇਰੇ 'ਚ ਫੈਟ ਬੜੀ ਵਿੱਚ ਬਹਿ ਜਾ ਕਰ ਦੁੱਧ ਦੇ ਓ ਮਾਸਟਰ ਜੀ ਆ ਗਏ ਮਾਸਟਰ ਜੀ ਉਤਰੋ ਮਾਸਟਰ ਜੀ ਇਹ ਬਾਂਦਰ ਜੇ ਮੇਰੇ ਵੱਲ ਵੇਖ ਕੇ ਸੰਦੇ ਘਟਾਡੇ ਵੱਲ ਪਤਾ ਨਹੀਂ ਯਾਰ ਕੁੜੀ ਸੌਰੀ ਗਈ ਤੇ ਗਈ ਇੱਜ਼ਤ ਵੀ ਗਈ ਓਏ ਓ ਤੂੰ ਸੇ ਆ ਖੁੱਤੀ ਤੂੰ ਪੱਟੀ ਆ ਤੂੰ ਪੱਟੀ ਆ ਹੀਰਿਆ ਮੈਂ ਸੁਣਿਆ ਸੋਮਵਾਰ ਨੂੰ ਜੈਲ ਆ ਰਿਹਾ ਆਹੋ ਸੋਮਵਾਰ ਛੁੱਟੀ ਮਿਲਣੀ ਉਹਨੂੰ ਤਾਂ ਹੀ ਤਾਂ ਸਾਰੇ ਪਿੰਡ ਦੇ ਸਾਹ ਸੁੱਕੇ ਪਏ ਆ ਦੌਲਤਾ ਮਹਾਰਾਜ ਮਿਹਰ ਕਰੇ ਐਤਕੀ ਜੈਲੇ ਦੀ ਛੁੱਟੀ ਸੁੱਕੀ ਚਾਂਦੀ ਬੀਤ ਜੇ ਸੂਰ ਦਾ ਹਾਡੀ ਗਾਲ ਕੱਢ ਕੇ ਗੱਲ ਸ਼ੁਰੂ ਕਰਦਾ ਤੇ ਗੋਲੀ ਮਾਰ ਕੇ ਮੁਕਾਉਂਦਾ ਆਹੋ ਕੱਲੀ ਸਰਪੰਚ ਨਹੀਂ ਦੀ ਜੇ ਮੰਨਦਾ ਦੌਲਤ ਕਿਸੇ ਤੋਂ ਨਹੀਂ ਡਰਦਾ ਪਿੰਡ ਲੋਕ ਥਰ ਥਰ ਕੰਬਦੇ ਐਲਕੋਹਲ ਕੰਜ਼ੰਪਸ਼ਨ ਇਜ਼ ਇੰਜੂਰੀਅਸ ਟੂ ਹੈਲਥ ਸ਼ਰਾਬ ਪੀਣਾ ਸਿਹਤ ਲਈ ਹਾਨੀਕਾਰਕ ਹੈ ਚਾਚੀ ਘਰ ਹੀ ਆ ਆ ਜਾ ਜੈਲਿਆ ਅੰਦਰ ਹੀ ਆ ਮੈਂ ਕਿਹਾ ਚਾਚੀ ਨੂੰ ਮਿਲ ਆਈਏ ਆ ਜਾ ਆ ਜਾ ਚਾਚੀ ਮੱਥਾ ਟੇਕਦਾ ਜਿਉਂਦਾ ਰਹਿ ਭਾਈ ਮੱਥਾ ਟੇਕਦਾ ਪੁੱਤ ਅੰਦਰ ਜਾ ਨਾ ਕੁੜੀਏ ਮੇਰੇ ਤੋਂ ਡਰਨ ਦੀ ਲੋੜ ਨਹੀਂ ਤੂੰ ਮੇਰੀ ਧੀ ਤੇ ਮੈਂ ਤੇਰਾ ਭਾਈ ਬਾਕੀ ਸਾਰੇ ਪਿੰਡ ਦਾ ਜਵਾਈ ਓਏ ਮੁੰਡਿਓ ਹਾਂ ਬਾਈ ਇਹ ਆਪਣੀ ਭੈਣ ਹੈ ਠੀਕ ਹੈ ਬਾਈ ਬਹਿ ਜਾ ਪੁੱਤ ਬਈ ਜੈਲਿਆ ਤੇਰੀ ਸਜ਼ਾ ਪੂਰੀ ਹੋ ਗਈ ਨਾ ਚਾਚੀ 3-4 ਸਾਲ ਰਹਿੰਦੇ ਨੇ ਅੱਛਾ ਇਹ ਤਾਂ 15 ਦਿਨ ਦੀ ਛੁੱਟੀ ਤੇ ਆਇਆ ਅੱਛਾ ਕੋਈ ਬੰਦਾ ਬੰਦਾ ਮਾਰਨਾ ਤਾਂ ਦੱਸ ਬੇ ਫਟੇ ਮੂੰਹ ਤੇਰੇ ਮੈਂ ਫਿਰ ਤੈਨੂੰ ਬੰਦਾ ਬਣਾਉਣ ਨੂੰ ਤੂੰ ਬੰਦੇ ਮਾਰਨ ਦੀ ਗੱਲ ਕਰਦਾ ਹੈ ਨਹੀਂ ਮਿੰਦੋ ਚੱਲ ਅਸੀਂ ਲੈ ਕੇ ਆ ਭਾਈ ਅਭੀ ਜੀ ਬਰਫ ਪਾ ਲਈ
ਬੇ ਤੈਨੂੰ ਉੱਥੇ ਲੱਸੀ ਤਾਂ ਨਹੀਂ ਮਿਲਦੀ? ਕੀ ਗੱਲ ਕਰਦੀ ਹੈ ਚਾਚੀ, ਤੂੰ ਮੇਰੇ ਨਾਲ ਜੇਲ੍ਹ 'ਚ ਇੱਕ ਮਹੀਨਾ ਰਹਿ ਕੇ ਤਾਂ ਦੇਖ ਕਿਵੇਂ ਸੇਵਾ ਹੁੰਦੀ ਹੈ ਮਾਂ ਪੁੱਤ ਦੀ। ਤੂੰ ਮੈਨੂੰ ਐਸ ਉਮਰ 'ਚ ਜੇਲ੍ਹ ਦਿਖਾਏਗਾ? ਮੈਂ ਤੇਰਾ ਮੂੰਹ ਨਹੀਂ ਬੋਲਦਾ ਤੇ ਸਿਰ ਵੀ ਬੋਲਦਾ ਹੈ। ਚਾਚੀ ਇਹ ਤਾਂ ਇੱਥੇ ਆ ਕੇ ਤੇਰੇ ਨਾਲ ਹੱਸ ਖੇਡ ਲਈਦਾ, ਨਹੀਂ ਤਾਂ ਮੈਂ ਸਾਰੇ ਪਿੰਡ ਦੀਆਂ ਕੂਕਾਂ ਕਢਾ ਦਿੰਨਾ। ਹੈ ਚਾਚੇ ਵੀਰੇ, ਸਵੀਟੀ ਤੁਹਾਡੇ ਚਾਰ ਭਰਾਵਾਂ ਦੀ ਕੱਲੀ ਭੈਣ ਹੈ, ਮੈਂ ਤਾਂ 5 ਸਾਲ ਵੱਡੀ। ਤੁਸੀਂ ਉਹਦੇ ਬਾਰੇ ਕੁਝ ਸੋਚਦੇ ਕਿਉਂ ਨਹੀਂ? ਹੈ ਕਮਲੀ, ਕਹਿੰਦੀ ਸੋਚਦੇ ਨਹੀਂ, ਅਜੇ ਕੱਲ 15 ਕਿਲੋ ਬੱਕਰੇ ਦਾ ਅਚਾਰ ਪਾਇਆ, ਐਡਾ ਮਰਤਮਾਨ ਭਰ ਕੇ। ਕਿਉਂ ਚਾਚੀ, ਜਿੰਨਾ ਮਰਜ਼ੀ ਖਾ ਲੈ। ਬੇ ਅਕਲ ਨੂੰ ਹੱਥ ਮਾਰ ਕੋੜੀਆ, ਉਹ ਸਵੀਟੀ ਦੇ ਵਿਆਹ ਦੀ ਗੱਲ ਕਰਦੀ ਹੈ, ਉਹਦਾ ਫਿਕਰ ਕਰੋ ਹੁਣ। ਕਾਹਦਾ ਕਾਹਦਾ ਫਿਕਰ ਚਾਚੀ, ਜਦੋਂ ਚੱਲੇ ਬਾਈ ਨੇ ਭਰ ਕੇ ਮਾਰਾ ਬੋਰ ਲਾਈ ਕਿਸੇ ਦੇ ਪਰਪੜੀ ਨਾਲ, ਲੋਕ ਤਾਂ ਉਤੋਂ ਦੀ ਲਾੜੇ ਸਿਰ ਚੜ ਜਾਣਗੇ। ਲੈ ਆਥਨ ਤਾਂ ਮੈਂ ਕਰਾਦਾ ਸਵੀਟੀ ਦੇ 15 ਵਿਆਹ। 15 ਵਿਆਹ ਦਾ ਲੱਗਦੇ ਆ ਬੇ, 15ਵਾਂ ਵਿਆਹ ਕਰਾਉਣ ਵਾਸਤੇ ਕੁੜੀ ਨੂੰ 14 ਵਾਰੀ ਰੰਡੀ ਹੋਣਾ ਪਊਗਾ, ਧੋਖੀ ਜਾਂਦਾ ਹੈ। ਬਿਊਟੀ ਹਾਂਜੀ, ਬਾਹਰ ਗਲੀ ਚ ਦੇਖ ਕੇ ਆ, ਕਿਤੇ ਕੋਈ ਕੁੱਤਾ ਤਾਂ ਨਹੀਂ ਭੌਂਕਦਾ? ਵੇ ਭਾਈ, ਤੁਸੀਂ ਤਾਂ ਮੇਰਾ ਜੀ ਕਾਲਾ ਪਾਤਾ, ਉੱਤੋਂ ਆ ਬਿਜਲੀ ਦਾ ਸਾਪਾ। ਬਿਜਲੀ ਚਾਚੀ, ਬਿਜਲੀ ਹੁਣੇ ਲੈ। ਚਲੋ ਮੁੰਡਿਓ, ਪਹਿਲਾਂ ਬਿਜਲੀ ਵਾਲੇ ਨੂੰ ਸੋਧ ਕੇ ਆਈਏ। ਚਲੋ ਲੈ ਦੱਸ ਆਉਣਾ ਚਾਚੀ ਫੇਰ ਮੈਂ। ਓਏ ਮੁੰਡਿਆ, ਹਾਂਜੀ ਲੱਸੀ ਲਿਆ ਚੱਲੇ ਬਾਈ ਵਾਸਤੇ? ਹੁਣੇ ਲਿਆ ਜੀ। ਓਏ ਬਰਫ਼ ਪਾ ਲਈ? ਹਾਂ। ਸਤਿ ਸ਼੍ਰੀ ਅਕਾਲ ਬਾਈ ਜਲੇ। ਓ ਹੀਰਿਆ, ਤੂੰ ਹਲੇ ਜਿਉਂਦਾ? ਓ ਮੈਨੂੰ ਪਾਪੀ ਨੂੰ ਕਿੱਥੇ ਮੌਤ ਆਉਂਦੀ ਆ, ਮੈਂ ਤਾਂ ਜਦੋਂ ਮਰਿਆ ਚਾਰ ਕੰਜਰਾਂ ਨੂੰ ਨਾਲ ਲੈ ਕੇ ਮਰੋ। ਇੱਕ ਦੋ ਤਿੰਨ। ਕਿਹਦੇ ਬਾਰੇ ਗੱਲ ਕਰਦਾ? ਨਾ ਮੈਂ ਤਾਂ ਕੁਦਰਤੀ ਗਿਣਤੀ ਕੀਤੀ ਸੀ, ਸਹਿ ਸੁਭਾਅ ਤੁਹਾਡੇ ਨਾਲ ਮਿਲ ਗਈ ਤੇ ਮੈਂ ਸਹਿ ਸੁਭਾਅ ਬੰਦਾ ਮਾਰ ਦਿੰਦਾ ਹੁੰਦਾ। ਡਰ ਗਿਆ, ਚੱਲ ਉੱਠ ਬਹਿ ਜਾ ਉੱਥੇ। ਜੈ ਲੱਸੀ ਕਰ ਹੈ ਜਰਨੈਲ ਸਿਆ, 90 ਵਾਲੀ 3 ਨੰਬਰ ਬੈਰਕ ਕਿੰਨੀ ਲਾਟੇ ਵਾਲੀ ਆ ਬਈ, ਧਰਮ ਨਾਲ ਹਵਾ ਹਰੀ ਬਹੁਤ ਆ ਦੌਲਤਾ। ਜੇ ਕਿੱਦਾਂ ਗੱਲਾਂ ਮਾਰਦਾ, ਤੂੰ ਗਿਆ ਕਦੀ 90 ਵਾਲੀ ਜੇਲ੍ਹ ਚ? ਇਹ ਸਵਾ ਗਿਆ 90 ਵਾਲੀ ਜੇਲ੍ਹ ਚ, ਜੇ ਪਿੰਡ ਚ ਕੋਈ ਗੱਲਬਾਤ ਹੋ ਜਵੇ ਇੱਥੇ ਛਿੱਤਰ ਛਿੱਤਰ ਖਾ ਕੇ ਸਰ ਜਾਂਦਾ ਇਹ ਤਾਂ। ਸੁਣ ਲਿਆ, ਲੱਸੀ ਆਏ ਨਹੀਂ ਹਲੇ, ਗੱਲ ਬਦਲ ਗਿਆ। ਉਹ ਤੁਹਾਨੂੰ ਕਿੰਨੀ ਵਾਰੀ ਕਿਹਾ ਸੀ ਡਰਮ ਨੂੰ? ਕੌਣ ਹੈ ਆ ਡਰਮ? ਤਾਂ ਇਦਾਂ ਹੀ ਰੁਲਦਾ ਫਿਰਦਾ ਸੀ। ਸਤਿ ਸ਼੍ਰੀ ਅਕਾਲ ਬਾਈ। ਤੂੰ ਕੌਣ ਆ ਓਏ? ਮੈਂ ਰੋਕੀ। ਆ ਤੇਰੇ ਵਾਲਾਂ ਨੂੰ ਕੀ ਹੋਇਆ, ਚੁੰਡੀ ਸਾਂਡੀ ਲਾ ਗਈ? ਨਹੀਂ ਭਾਜੀ, ਉਹ ਭੂਰੇ ਕਰਾਏ ਸੀ ਸ਼ਹਿਰੋਂ। ਚਲੋ ਉੱਥੇ ਖੜਾ ਹੋ ਜਾ। ਹਾਂਜੀ, ਮੈਂ ਸੋਚ ਹੀ ਰਿਹਾ ਸੀਗਾ ਜੀ। ਜੱਲੇ ਬਾਈ ਚੱਲ ਛੇਤੀ ਘਰ ਚੱਲੀਏ। ਓਏ ਸਾਹ ਤਾਂ ਲੈ ਲੈ, ਕੀ ਹੋਇਆ? ਤੁਹਾਡੀ ਸਵੀਟੀ ਨੇ ਨਾ ਜ਼ਹਿਰ ਦੀ ਗੋਲੀ ਖਾ ਲਈ ਬਾਈ। ਤੁਹਾਡੀ ਸਵੀਟੀ ਨੇ ਜ਼ਹਿਰ ਦੀ ਗੋਲੀ ਖਾ ਲਈ ਬਾਈ। ਜ਼ਹਿਰ ਸਵੀਟੀ? ਓਏ ਚੁੱਪ ਕਰੋ, ਹਾਲੇ ਮਰੀ ਨਹੀਂ ਉਹ। ਕਿੰਨੀਆਂ ਗੋਲੀਆਂ ਖਾਧੀਆਂ? ਮੇਰੇ ਖਿਆਲ ਹੀ ਖਾਧੀ ਆ ਜੀ। ਚੂਸ ਕੇ ਜਾਂ ਚਿੱਥ ਕੇ? ਖਾਣ ਵਾਲੀ ਚੀਜ਼ ਸੀ ਬਾਈ, ਉਹ ਤੋਂ ਰਿਹਾ ਨਹੀਂ ਗਿਆ, ਬੱਕਰੇ ਦੇ ਚਾਰ ਚ ਪਾ ਕੇ ਖਾ ਗਈ। ਚੱਲ ਚੱਲੀਏ, ਖੜਾ ਹੋਏ ਜੀ। ਅੱਜ ਤੋਂ ਬਾਅਦ ਬਿਜਲੀ ਗਈ ਨਾ, ਫਿਰ ਤੇਰੇ ਤੇ ਬਿਜਲੀ ਡਿੱਗੂਗੀ। ਸੁਖੀ ਸਾਈਡ ਉੱਠੋ ਡਾਕਟਰਾ। ਮੇਰੀ ਭੈਣ ਸਵੀਟੀ! ਭਾਜੀ ਜ਼ਹਿਰ ਦੀ ਮਾਤਰਾ ਬਹੁਤ ਜ਼ਿਆਦੀ ਸੀ, ਮਸਾਂ ਬਚਾਈ ਹੈ ਮੈਂ। ਡਾਕਟਰ ਸਾਹਿਬ, ਮੇਰੇ ਭਾਵੇਂ ਕੱਲੇ ਕੱਲੇ ਸਾਹ ਲੈ ਲਓ, ਪਰ ਮੇਰੀ ਭੈਣ ਨੂੰ ਬਚਾ ਲਓ। ਓਏ ਉਹ ਤੇਰੇ ਸਾਰੇ ਸਾਹ ਨਾ ਸਾਡੇ ਤੇਰੇ ਮਟਰੀ ਕੱਢਣੇ ਹੋਣੇ, ਮਾਰਦਾ ਕੱਲਾ। ਮੌਂਟੀ ਚੁੱਪ ਕਰ। ਸਵੀਟੀ ਤੂੰ ਇਹ ਦੱਸ, ਚਾਰ ਭਰਾਵਾਂ ਦੇ ਹੁੰਦਿਆਂ ਹੁੰਦਿਆਂ ਤੂੰ ਜ਼ਹਿਰ ਕਿਉਂ ਖਾਧੀ? ਹੁਣ ਇਸ਼ਾਰੇ ਦੇ ਕੇ ਕਰੀ ਜਾਣੀ ਆ? ਉਹ ਵੀ ਕੁਝ ਮੁੱਟਾ। ਜ਼ਹਿਰ ਦੀ ਕੜਵਾਹਟ ਨਾਲ ਇਹਦੀ ਜੀਭ ਪਲਟ ਗਈ, ਹੁਣ ਇਹ ਬੋਲ ਨਹੀਂ ਸਕਦੀ। ਪਰ ਡਾਕਟਰ ਸਾਹਿਬ ਇਹ ਪਤਾ ਕਿਵੇਂ ਚੱਲੇ ਕਿ ਇਹਨੇ ਜ਼ਹਿਰ ਕਿਉਂ ਖਾਧੀ? ਸਵੀਟੀ ਬੇਟਾ ਲਿਖ ਕੇ ਦੱਸ ਦੇ। ਲਿਖ ਕੇ ਨੇ ਸਵਾ ਦੱਸਣਾ? ਸਾਰੀ ਉਮਰ ਸਕੂਲ ਦਾ ਮੋਰੀ ਦੇਖਿਆ। ਚੱਲ ਬੇਟਾ
ਇਸ਼ਾਰਿਆਂ ਨਾਲ ਹੀ ਦੱਸ ਦੇ। ਓਹੋ ਕੀ ਹੋ ਗਿਆ ਸਵੀਟੀ ਤੈਨੂੰ? ਤੈਨੂੰ ਪਤਾ ਵੀ ਹੋ ਗਈ ਤੇਰਾ ਦਿਲ ਕੱਚਾ ਹੁੰਦਾ। ਭਾਜੀ ਇਹ ਦਿਲ ਦੁਲ ਦੀਆਂ ਗੱਲਾਂ ਕਰ ਰਹੀ ਹੈ। ਅੱਛਾ ਜੀ, ਭੈਣ ਸਾਡੀ ਹੈ ਤੇ ਇਸ਼ਾਰੇ ਤੈਨੂੰ ਸਮਝ ਆਉਣਗੇ। ਸੁਖੀ ਬੇਟਾ, ਜ਼ਰਾ ਬਾਹਰ ਆ, ਤੇਰੇ ਨਾਲ ਗੱਲ ਕਰਨੀ ਹੈ। ਮੈਂ ਤੈਨੂੰ ਇੱਕ ਗੱਲ ਪੁੱਛਣੀ ਹੈ, ਸੱਚੋ ਸੱਚ ਦੱਸੀ। ਸਵੀਟੀ ਤੇਰੀ ਪੱਕੀ ਸਹੇਲੀ ਹੈ, ਕੁਛ ਤਾਂ ਤੈਨੂੰ ਉਹਨੇ ਦੱਸਿਆ ਹੀ ਹੋਣਾ। ਵੀਰ ਜੀ, ਉਹਨੇ ਨਾ ਕਿਸੇ ਮੁੰਡੇ ਪਿੱਛੇ ਜ਼ਹਿਰ ਖਾਧੀ ਆ, ਕਹਿੰਦੀ ਮੇਰਾ ਰਾਂਝਾ ਮੈਨੂੰ ਛੱਡ ਗਿਆ, ਮੇਰਾ ਰਾਂਝਾ ਮੈਨੂੰ ਛੱਡ ਗਿਆ। ਮੁੰਡਿਓ, ਜ਼ਮੀਨ ਅਸਮਾਨ ਫੋਲ ਦਿਓ ਵੇ, ਉਸ ਬੰਦੇ ਨੂੰ ਲੱਭੋ ਜਿਹਨੇ ਮੇਰੀ ਭੈਣ ਨੂੰ ਖੁਆਰ ਕੀਤਾ ਵੇ। ਸਾਰਾ ਘਰ ਟੋਲੋ, ਪੂਰਾ ਘਰ ਫਰੋਲ ਦਿਓ, ਕੋਈ ਚਿੱਠੀ ਪੱਤਰ ਰੁਮਾਲ ਅੰਗੂਠੀ ਜਿਹਤੇ ਕਿਸੇ ਮੁੰਡੇ ਦਾ ਨਾਂ ਲਿਖਿਆ ਹੋਵੇ ਲੱਭ ਕੇ ਲਿਆਓ। ਜਾਓ ਕਸ਼ਮੀਰੋਂ ਨੇ ਦਿੱਤਾ ਸੀ ਮੈਨੂੰ। ਸੁਖੀ ਦੀ ਭੂਆ, ਕਸ਼ਮੀਰੋਂ ਕਸ਼ਮੀਰੋਂ ਸੀ ਯਾਰ, ਹੁਣ ਮੇਰੇ ਵੱਲ ਕੀ ਝਾਕੀ ਜਾਣਾ, ਅੰਦਰ ਜਾ ਕੇ ਲੱਭ। ਉਹ ਜਾ ਹੁਣ। ਬੇਵਕੂਫ ਕਿਸੇ ਥਾਂ ਦੇ, ਮਾਰ ਮਾਰ ਥੱਪੜ ਤੁਹਾਡਾ ਮੂੰਹ ਛੰਗ ਦੇਣਾ ਮੈਂ। ਆਖਿਰ ਸਵੀਟੀ ਦੀ ਲਵ ਸਟੋਰੀ ਸੀ, ਕੋਈ ਸਬੂਤ ਤਾਂ ਹੋਊ, ਲੱਭੋ। ਜਾ ਹੁਣ, ਮੇਰਾ ਮੂੰਹ ਕੀ ਦੇਖਦਾ। ਓਏ ਤੂੰ ਕੋਈ ਵੀ ਆ, ਜੈਲਾ ਤੇਰੇ ਡੱਕਰੇ ਡੱਕਰੇ ਕਰੂਗਾ। ਲੱਭੋ ਚੱਲ ਬਈ, ਚੱਲ ਬਈ। ਹਾਂ, ਕੈਮਰਾ ਮਿਲੇ ਜਿਹੜਾ ਇੰਗਲੈਂਡ ਵਾਲੀ ਭੂਆ ਨੇ ਭੇਜਿਆ, ਇਹਦੇ ਚ ਵੀ ਕੋਈ ਸਬੂਤ ਨਿਕਲੂਗਾ। ਬਿਲਕੁਲ ਅਕਲ ਨਹੀਂ ਹੈ ਇਹਨੂੰ, ਦੇਖ ਲੈ ਦੇਖ। ਉਹ ਤੂੰ ਖਾ ਲੈ ਰਸਗੁੱਲੇ, ਜਿਹਦਾ ਯਾਰ ਜਸਪਾਲ ਪਟਵਾਰੀ ਹੋਵੇ ਨਾ, ਉਹਨੂੰ ਡਰਨ ਦੀ ਲੋੜ ਨਹੀਂ। ਇਹ ਜਸਪਾਲ ਪਟਵਾਰੀ ਕੌਣ ਹੈ ਭਾਈ? ਹਾਂ, ਇਹ ਤਾਂ ਉਹੀ ਹੈ ਜਿਹੜਾ ਆਪਣੇ ਪਿੰਡ ਪਟਵਾਰੀ ਲੱਗਿਆ। ਨੌਟੀ ਮੌਂਟੀ ਬਿਊਟੀ, ਇੱਕ ਗੱਲ ਯਾਦ ਰੱਖਣਾ, ਤੁਹਾਡੇ ਸਾਰਿਆਂ ਚੋਂ ਕੋਈ ਵੀ ਉਹਦੇ ਤੇ ਹੱਥ ਨਹੀਂ ਚੁੱਕੇਗਾ। ਉਹਦੀ ਗਰਦਨ ਮੈਂ ਆਪਣੇ ਹੱਥਾਂ ਨਾਲ ਵੱਢੂਗਾ। ਓਏ ਭਾਈ ਜੀ, ਕੀ ਗੱਲ ਕਰੀ ਜਾਂਦੇ ਹੋ, ਮੈਂ ਤਾਂ ਡੋਲਾ ਫੜਕੀ ਜਾਂਦੇ ਨੇ। ਪਹਿਲਾਂ ਤੇਰੇ ਡੋਲੇ ਨਾ ਫੜਕਾ ਲਈਏ, ਉਹਨੂੰ ਬਾਅਦ ਚ ਦੇਖ ਲਾਂਗੇ। ਜਸਪਾਲ ਪਟਵਾਰੀ, ਓਏ ਜੈਲਾ ਆ ਰਿਹਾ। ਕਿੱਥੋਂ ਆ ਗਿਆ? Mm-hmm.
ਚੱਲ ਅੰਦਰ ਓਏ ਜੈਲੇ ਦੀ ਭੈਣ ਨਾਲ ਆਸ਼ਕੀ ਚੜਾ ਦੀਏ ਸਿਵਿਆਂ ਦਾ ਇੰਤਕਾਲ ਤੇਰੇ ਨਾਂ ਤੇ ਬਾਈ ਜੀ ਤੁਸੀਂ ਵਿੱਚ ਨਾ ਆਓ ਮੈਨੂੰ ਪਟਵਾਰੀ ਨਾਲ ਗੱਲ ਕਰਨ ਦਿਓ ਪਟਵਾਰੀ ਜਸਪਾਲ ਮੈਂ ਆ ਫਿਰ ਬਾਈ ਜੀ ਤੁਸੀਂ ਇੱਕ ਪਾਸੇ ਰਹੋ ਜਸਪਾਲ ਜੀ ਕਦੇ ਮੇਰੀ ਭੈਣ ਨੂੰ ਰਸਗੁੱਲੇ ਖਵਾ ਕੇ ਕਦੇ ਮੇਰੀ ਭੈਣ ਤੋਂ ਰਸਗੁੱਲੇ ਖਾ ਕੇ ਤੂੰ ਕੀ ਸੋਚਦਾ ਸੀ ਬਚ ਕੇ ਨਿਕਲ ਜਾਏਗਾ ਨਾ ਮੁੰਡੋ ਨਾ ਮੌਂਟੀ ਗਿਣਤੀ ਓਏ ਇੱਕ ਦੋ ਚਾਰ ਖਾਲੀ ਖਾਲੀ ਇੱਕ ਦੋ ਅੱਛਾ ਤਾਂ ਹੀ ਨੀ ਤੈਨੂੰ ਮੇਰੇ ਬਣਾਏ ਲੱਡੂ ਚੰਗੇ ਲੱਗੇ ਤੂੰ ਬਗਾਨੀਆ ਕੋਲੋਂ ਰਸਗੁੱਲੇ ਖਾਂਦਾ ਸੀ ਮੌਂਟੀ ਦੱਸ ਕਦੋਂ ਆਊਗਾ ਓਏ ਚੱਲੇ ਬਾਈ ਮੈਨੂੰ ਪੰਜ ਤੋਂ ਕਹਾ ਆਉਂਦੀ ਹੋਣੀ ਮੇਰੇ ਯਾਰਾ ਚੱਲੇ ਬਾਈ ਮੌਤ ਦੀ ਸਜ਼ਾ ਇਹਦੇ ਵਾਸਤੇ ਬੜੀ ਛੋਟੀ ਹੈ ਇਹਨੂੰ ਕੋਈ ਵੱਡੀ ਸਜ਼ਾ ਦੇ ਮੈਂ ਕਹਿੰਦਾ ਇਹਦੇ ਮੱਥੇ 'ਚ ਗੋਲੀ ਮਾਰਨ ਨਾਲੋਂ ਨਾ ਆਪਣੀ ਭੈਣ ਦੀ ਡੋਲੀ ਮਾਰ ਇਹਦੇ ਮੱਥੇ 'ਚ ਯਾਰ ਕੌਣ ਸਵੀਟੀ ਮੈਂ ਨਹੀਂ ਕਿਸੇ ਸਵੀਟੀ ਨੂੰ ਜਾਣਦਾ ਮੁੱਕਰਨਾ ਨਹੀਂ ਓਏ ਮੁੱਕਰੇ ਹੋ ਜਿਹੜਾ ਝੂਠਾ ਹੋਵੇ ਪਹਿਲਾਂ ਮੇਰਾ ਜੁਰਮ ਸਾਬਤ ਕਰੋ ਉਹ ਵੀ ਕਿਸੇ ਮੋਤਬਰ ਬੰਦੇ ਸਾਹਮਣੇ ਮੈਨੂੰ ਤੇਰੀਆਂ ਕਰਤੂਤਾਂ ਤੇ ਪਹਿਲੇ ਸ਼ੱਕ ਸੀ ਮੈਨੂੰ ਭੋਲੀ ਕੱਦ ਹੀ ਕਹਿੰਦੀ ਸੀ ਕਿ ਪਟਵਾਰੀ ਹੁੰਦੇ ਹੀ ਉੱਡਦੇ ਭੌਰ ਨੇ ਭੋਲੀ ਭੌਰ ਦੇ ਦੋਸਤ ਵੀ ਭੌਰ ਉਹ ਪਮੱਕੜ ਨਾਲੇ ਹਰਮਨ ਨਾ ਪੱਕੀ ਮਾਸਟਰ ਨਹੀਂ ਆ ਕੋਈ ਕੱਚੀ ਸੇਵਾਦਾਰ ਨਹੀਂ ਨੀ ਜਿਹਨੂੰ ਮੂਰਖ ਬਣਾ ਦੋਗੇ ਹਾਂ ਜੇ ਆ ਗੱਲ ਸੱਚ ਹੋਈ ਨਾ ਮੈਂ ਤੇਰੇ ਤੋਂ ਵੀ ਵੱਡਾ ਚੰਚੜਾ ਉਹ ਯਾਰ ਜੇ ਕੋਈ ਗੱਲ ਹੋ ਤਾਂ ਹੀ ਆ ਦੇਖੋ ਓਏ ਮੈਂ ਤੁਹਾਨੂੰ ਦੋਹਾਂ ਨੂੰ ਇੱਥੇ ਹੋਰ ਕੋਈ ਗੱਲ ਨਹੀਂ ਕਰਨ ਦੇਣੀ ਹੁਣ ਸਾਰਾ ਫੈਸਲਾ ਹੋਊਗਾ ਸਰਪੰਚਣੀ ਦੇ ਸਾਹਮਣੇ ਚਲੋ ਦੇਖ ਕਾਕਾ ਇਸ ਗੱਲ ਦਾ ਫੈਸਲਾ ਸਵੀਟੀ ਕਰੂਗੀ ਜੇ ਤੂੰ ਗੁਨਾਹਗਾਰ ਨਿਕਲਿਆ ਤਾਂ ਤੈਨੂੰ ਇਹਦੇ ਨਾਲ ਵਿਆਹ ਕਰਾਉਣਾ ਪਊਗਾ ਕਰਾ ਲੂੰਗਾ ਜੀ ਵਿਆਹ ਵੀ ਉਹ ਕਹੇ ਤਾਂ ਸਹੀ ਮੈਂ ਤਾਂ ਉਹਨੂੰ ਜਾਣਦਾ ਤੱਕ ਨਹੀਂ ਤੁਸੀਂ ਬੁਲਾਓ ਉਹਨੂੰ ਕਿੱਥੇ ਆ ਸਬਰ ਰੱਖ ਆਊਗੀ ਤੇ ਤੁਸੀਂ ਸਾਰੇ ਜਾਣੇ ਪਹਿਲਾਂ ਉਹੀ ਸਹੀ ਬੈਠੇ ਹੋ ਫਿਰ ਯਾਰ ਮੈਨੂੰ ਤਾਂ ਤੁਹਾਡੇ ਪਿੰਡ ਵਾਲਿਆਂ ਦੀ ਨਹੀਂ ਸਮਝ ਆਉਂਦੀ ਬਾਦ ਹੀ ਪਏ ਹੋਏ ਹੋ ਇਹਦੇ ਚੌਥੇ ਕੁ ਦਿਨ ਹੀ ਪੰਚਾਇਤ ਚਾੜ ਲੈਣਗੇ ਕਿੱਥੇ ਆ ਸਿੱਧੀ ਭਾਈ ਉਹ ਵੀ ਜੀ ਓਏ ਹੋਏ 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 ਉਹ ਰੱਬਾ ਇਹੋ ਜਿਹਾ ਇਲਜ਼ਾਮ ਮੇਰੇ ਸਿਰ ਤੇ ਕਿਉਂ ਨਹੀਂ ਪਾਉਂਦਾ ਇਹੋ ਜਿਹਾ ਇਲਜ਼ਾਮ ਵੈਸੇ ਪੈਣਾ ਵੀ ਨਹੀਂ ਚਾਹੀਦਾ ਠੀਕ ਹੈ ਕੁੜੀਏ ਤੂੰ ਨਾ ਤੈਨੂੰ ਇਹ ਕਰਤੂਤ ਕਰਨ ਦੀ ਕੀ ਲੋੜ ਪਈ ਸੀ ਦੇਖ ਤਾਂ ਸਹੀ ਮਰ ਜਾਣੀ ਅੱਧੀ ਹੋਈ ਪਈ ਹੈ ਜੇ ਅੱਧੀ ਆਪਾਂ ਤਾਂ ਫਿਰ ਪਊ ਇਹ ਹੋਏ ਕਲੋਲਾਂ ਕਰਨੋਂ ਹਟਿਓ ਨਾ ਤੁਸੀਂ ਫਿਕਰ ਕਾਹਦੀ ਕਰਦੀ ਆ ਚਾਚੇ ਐਦ ਕਿ ਦੋ ਬੱਕਰੇ ਪੱਟਾ ਕੇ ਦੋ ਸਿਆਲ ਚ ਸਵੀਟੀ ਵਾਸਤੇ ਓ ਹੋ ਹੋ ਵਾਹਿਗੁਰੂ ਵਾਹਿਗੁਰੂ ਸਵੀਟੀ ਪੁੱਤ ਤੈਨੂੰ ਕਿਸੇ ਦੇ ਦਬਾਅ ਥੱਲੇ ਆਉਣ ਦੀ ਲੋੜ ਨਹੀਂ ਕਿਸੇ ਤੋਂ ਡਰਨ ਦੀ ਲੋੜ ਨਹੀਂ ਬਸ ਤੂੰ ਹਾਂ ਜਾਂ ਨਾ ਚ ਇਸ਼ਾਰਾ ਕਰ ਦੇ ਵੀ ਇਸ ਮੁੰਡੇ ਪਿੱਛੇ ਜ਼ਹਿਰ ਖਾਧੀ ਸੀ ਤੂੰ ਇਹੋ ਜਿਹਾ ਜਸਪਾਲ ਤੈਨੂੰ ਕਿੱਥੇ ਮਿਲਣਾ ਸਵੀਟੀ ਉਹ ਜਸਪਾਲ ਤਾਂ ਐਵੇਂ ਵਿੰਗਾ ਟੇਢਾ ਜਿਹਾ ਸੀ ਇਹੋ ਜਿਹੇ ਸੋਹਣੇ ਸੁਨੱਖੇ ਸਰਦਾਰ ਨੂੰ ਨਾ ਹੱਥੋਂ ਨਾ ਜਾਣ ਦੇ ਸਵੀਟੀ ਪੁੱਤ ਹਾਂ ਜਾਂ ਨਾ ਜੇ ਇਸ਼ਾਰਾ ਕਰ
गया फैसला। ओ मैं तेनूं जाणन तक नहीं झूठ बोल दिया है। अच्छा जी झूठ बोल दिया है। ओदे तां होटल च इहदे मुंह च रसगुल्ले ठूसदा सी ते अज कहिंदा मैं जाणदा नहीं इहनूं। बस चाची रहन दे, व्याह नूं मैं इक गोली मार के हुणे इहदा नबेड़ा कर दिंदा। बे अकल नूं हथ मार मुंडिया, तड़के इहनां दे नंद पड़ाओ ते उदों तक इह पटवारी नूं ते इहदे नाल दे लंगूर जे नूं पटवार खाने च नजरबंद रखो। इस पिंड च ना कोई आवे ना कोई जावे। सारे पिंड दा टेलीफोन बंद कर दियो ਤਾਂ ਕਿ ਇਸ ਪਿੰਡ ਦਾ ਕੋਈ ਮਾਹੌਲ ਖਰਾਬ ਨਾ ਕਰੇ ਤੇ 5-7 ਬੰਦੇ ਇਹਨਾਂ ਦੀ ਨਿਗਰਾਨੀ ਤੇ ਲਾ ਦਿਓ। ਹਰਮਨ ਹਰਮਨ ਮੈਂ ਉਹ ਕੁੜੀ ਨੂੰ ਜਾਣਦਾ ਤੱਕ ਨਹੀਂ। ਮੈਨੂੰ ਇਹ ਨਹੀਂ ਸਮਝ ਆ ਰਹੀ ਮੇਰੇ ਤੇ ਝੂਠਾ ਇਲਜ਼ਾਮ ਕਿਉਂ ਲਾਇਆ ਜਾ ਰਿਹਾ। ਹੱਦ ਹੁੰਦੀ ਯਾਰ ਹਰਮਨ, ਮੈਨੂੰ ਗਲਤ ਫਸਾਇਆ ਜਾ ਰਿਹਾ। ਅੱਛਾ ਗਲਤ ਫਸਾਇਆ ਜਾ ਰਿਹਾ। ਹੁਣ ਝੂਠੀਆਂ ਦਲੀਲਾਂ ਨਾ ਦੇ, ਸਾਰੇ ਪਿੰਡ ਸਾਹਮਣੇ ਤੇਰਾ ਕਸੂਰ ਸਾਬਤ ਹੋ ਚੁੱਕਿਆ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਭਲਾ ਪਟਵਾਰਖਾਨਾ ਕਿੱਥੇ ਹੈ ਜੀ? ਆਪਣੇ ਹਾਈ ਸਕੂਲ ਕੋਲ ਮੰਦਰ ਕੋਲ ਜੀ। ਇੱਕ ਤਾਂ ਤੁਹਾਡੇ ਪਿੰਡ 'ਚ ਗਰਮੀ ਬਹੁਤ ਹੈ। ਗਰਮੀ ਦਾ ਟਾਈਮ ਹੈ ਜੀ ਹੁਣ। ਕਾਹਦਾ ਟਾਈਮ ਹੈ? ਮੈਨੂੰ ਲੱਗਦਾ ਸ਼ਿਮਲੇ ਤੋਂ ਆਇਆ ਜੀ। ਤਾਂ ਹੀ ਗਰਮੀ ਲੱਗਦੀ ਹੈ। ਮੈਨੂੰ ਸਾਫ ਸੂਫ ਤਾਂ ਕਰ ਲਿਆ ਕਰ, ਚੱਕੀ ਤਾਂ ਫਰੀ ਜਾਂਦਾ। ਕਮਾਲ ਹੈ, ਪਟਵਾਰਖਾਨੇ 'ਚ ਵੀ ਸਿਕਿਉਰਿਟੀ ਲੱਗ ਗਈ। ਕਿੱਧਰ? ਅੰਦਰ। ਪਟਵਾਰਖਾਨਾ ਬੰਦ ਆ ਅੱਜ? ਮੈਂ ਕਹਿੰਦਾ ਤੁਹਾਡੇ ਮਾੜੇ ਦਿਨ ਚੱਲਦੇ ਆ, ਜਿਹੜੇ ਪਟਵਾਰੀਆਂ ਨੂੰ ਵੀ ਪਟਵਾਰਖਾਨੇ 'ਚ ਨਹੀਂ ਜਾਣ ਦਿੰਦੇ। ਤੈਨੂੰ ਕਿਹਾ ਨਾ ਪਟਵਾਰਖਾਨਾ ਬੰਦ ਆ, ਪਟਵਾਰੀ ਛੁੱਟੀ ਤੇ ਆ। ਛੁੱਟੀ ਤੇ ਸੀ, ਆ ਗਿਆ ਹੁਣ। ਉੱਥੇ ਦੇਖੀ ਆਪਣੇ ਪਟਵਾਰੀ ਵਾਲੇ, ਜਾਂ ਚਲਾ ਜਾ ਤੂੰ। ਜਸਪਾਲ ਜਾਂ ਚਲਿਆ ਜਾ, ਮੈਂ ਤਾਂ ਮਾਰਨਾ ਬਣਾ ਲਈ। ਜਾਨਾ ਵੀਰੇ ਯਾਰ ਐ ਕਿਉਂ ਕਰਦੇ? ਜਾਨਾ ਬਈ ਉਹ ਪਟਵਾਰੀ, ਤੂੰ ਕਿੱਧਰ? ਦੇਖਿਆ ਪਛਾਣ ਲਿਆ ਨਾ ਅਗਲੇ ਨੇ। ਤੂੰ ਯਾਰ 20,000 ਭੇਜਿਆ ਹੀ ਨੀ। ਪੈਸੇ ਪੂਸੇ ਹੈ ਨੀ ਮੇਰੇ ਕੋ ਯਾਰ। ਅੱਛਾ ਉਦੋਂ ਤਾਂ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ ਹੈਂ, ਸਾਰੇ ਪਿੰਡ 'ਚ ਰੌਲਾ ਪਾ ਦੂੰ ਮੈਂ ਵੀ ਅਸਲੀ ਪਟਵਾਰੀ ਤਾਂ ਮੈਂ ਆ, ਇਹ ਤਾਂ ਨਕਲੀ ਜੇ ਕਾਗਜ਼ ਬਣਾ ਕੇ ਮੇਰੀ ਥਾਂ ਤੇ ਲੱਗਿਆ ਬੈਠਾ। ਆਹੋ ਸ਼ਾਇਦ ਤੇਰੀ ਇਸੇ ਗੱਲ ਦੇ ਪਿੰਡ ਵਾਲੇ ਤੈਨੂੰ 20,000 ਦੇ ਦੇਣ। ਨਾ ਪਿੰਡ ਵਾਲੇ ਕਿਉਂ, 20,000 ਤਾਂ ਤੈਨੂੰ ਮੈਂ ਦੇ ਦੂੰ ਬਾਈ, ਪਾ ਦੇ ਰੌਲਾ। ਕੋਈ ਦਾ ਮਤਲਬ ਅਸਲੀ ਜਸਪਾਲ ਪਟਵਾਰੀ ਤੂੰ ਹੈ। ਹੋਰ ਕੀ, ਕੱਲੇ ਕੱਲੇ ਨੂੰ ਦੱਸੂ ਜਾ ਕੇ, ਸਾਰਿਆਂ ਕੋਲ ਰੌਲਾ ਪਾ ਕੇ ਛੱਡੂ। ਦਸ ਮਿੰਟੀ ਨੇ ਜ਼ਹਿਰ ਵੀ ਤੇਰੇ ਕਰਕੇ ਖਾ ਦਿਆ। ਜ਼ਹਿਰ? ਸਵੀਟੀ ਨੇ ਜ਼ਹਿਰ ਖਾ ਲਈ? ਹਾਏ ਸਵੀਟੀ, ਕਿੱਥੇ ਹੈ ਸਵੀਟੀ? ਅਰੇ ਤੈਨੂੰ ਸਵੀਟੀ ਦੇਖਦੀ ਆ। ਵੀਰੇ ਨਾ ਸਮਾਨ ਸਕੂਟਰ ਤੇ ਆ ਜਾ। ਮਾਲ ਵੀਰੇ ਬੰਦਾ ਜਿੱਦੀ ਬਹੁਤ ਆ, ਤੂੰ ਰੌਲਾ ਤਾਂ ਪੱਕਾ ਪਾਏਗਾ ਮੈਨੂੰ ਪਤਾ। ਇਹ ਵੀ ਦੇਖੂ ਸਾਡੀ ਸਵੀਟੀ ਨੂੰ ਕਿੰਨਾ ਪਿਆਰ ਕਰਦਾ ਹੈ ਓਏ? ਐਨਾ ਜੀ। ਕਿੰਨਾ? ਐਨਾ ਜੀ। ਇਹ ਕੀ ਗੱਲ ਬਣੀ? ਮੋਟਾ ਮੋਟਾ ਜਾਂ 2 ਕੁਇੰਟਲ ਲਾ ਲਓ ਜੀ। ਹਾਂ ਬਾਸਮਤੀ ਕਿ ਟੋਟਾ? ਬਾਸਮਤੀ।
बह जा। भाई जी एक अद्धा पैग ही लवा दो जी, हुण थोड़ा जीजा तां मैं बणी जाणा जी। इधर मूंह कर, जीजा इस पिंड च इक्को ही है, वो है जैला। ऐ कोई बंदा अपना जीजा किवें हो सकदा जी? असी किसे नूं जीजा बना नहीं सकदे। इहदे च किसे दा कोई कसूर नहीं जी, जदों थोड़ी भैण हो सकदी है फिर जीजा भी तां हो ही सकदा जी। ओ तैनू क्या, असी किसे नूं जीजा कह नहीं सकते। चलो तुसी ना कहो, पर आप पेंसिल जी तां कही सकदी है। मैं नहीं कहंदा इहनूं जीजा, ओहनूं भावें कहदा। भाई गल इहदे ठीक आ, ओह वेखण लगदा तां है साडा जीजा। फिर इहदा कर दईए घोगा चित। दस भाई की करिए। मैं इहनूं मारना चाहुंदा तीन तरीकियां नाल, या तो पानी च डूब के, या करंट ला के, या इनू टोके नल बढ़ के। दसो तेनू कि मैं मारिए। जिम्मे कच्चा जा करी जाने जी, मैं शर्म नाल ही मर जाना। शर्म नाल तो हले तक जेला भाई नहीं मरिया, तू कितों मर जाएगा शर्म नाल। मोंटी भाई मैनू गोली मार दो। है कमला, गोली आउंदी है 125 रुपए दी, ते ए सानू पैंदा 27 रुपए 75 पैसे दा। इनू तां फाहा दे के मारो, फाहा फा दे। परे ले जो कपड़े ना गंदे कर दियो। खिचो गल। तेनू पता नहर मेरे नानकियां दे जमा कोल दी आउंदी आ। हां सच, चनारथल थोड़ी की रिश्तेदारी आ। भूआ जी विआह होए ने, क्यों? थोड़े भूआ जी मेरी मासी जी दी दराणी ने। अच्छा जी, फिर तो उन्होंने विचोलन पा लेने आपा। अच्छा, विचोलन दी कसर हुण कोई? साडे घरे तां रोके दियां तैयारियां भी शुरू हो गईयां। थोड़े घरे नहीं शुरू होईयां? बस बापू दे मनन दी देर सी, हुण करती हां उहने, हुण पूरियां तैयारियां। पर मैं सोचदी हां वी मैं थोड़े नाल विआह ना करावां। अच्छा जी, पुछ सकदा क्यों? मैनू ना थोड़ी चिट्ठियां च लिखाई बहुत सोहनी लगदी आ। जे अपना विआह हो गया फिर थोड़ा तुसी मैनू चिट्ठियां लिखोगे? मैं थोड़ी लिखदा, हो वो तां सनी लिखदा। हाय, मजाक करना, मैं ही लिखदा। विआह तो बाद भी ना रोज सवेरे तेरे सराहने थले चिट्ठी पई होया करू, पढ़ लिया करी। फिर ठीक आ। कुल्फी खानी है? अद्धी अद्धी खाइए। ओए होए। हां भी प्रौणिया, खिंच ली तैयारी, कर ले दातन दूतन, चल कराइए फिर तेरे लावा। फिर व्याह तो नहीं मैं कराऊंगा, कर ला दे तू जो हुंदा। क्यों मौत नू मासी कहना? गिदड़ा वाली जिंदगी नालों शेर दी मौत लख दर्जे चंगी है। ओ मैं तेरे गोली मार दो। मार लेगा, मार। ओ मोंटी। हाँ भाई। तू जादूगर और तोते वाली कहानी सुनी है? हाँ भाई। बेवकूफ, ए जादूगर है, ए दा तोता है। तोता? ए दी जान तोते च है। भैया दा पटवारी आ। मेरा जी करदा इन्हां दी जगह मैं तैनू गोली मार दा। तोता जी आओ चलिए, ए तेरे पीछे आप ही आजू।
चल तू आ जा जादूगर तेरे तोते दे खंभ खिलारे ले ਜੈਲੇ ਬਾਈ ਆ ਤਾਂ ਕਮਾਲ ਹੀ ਕਰਤੀ ਮੈਂ ਸਵੇਰ ਦਾ ਸੋਚ ਰਿਹਾ ਸੀ ਮੈਨੂੰ ਯਾਦ ਨਹੀਂ ਆ ਰਿਹਾ ਸੀ ਹੁਣੇ ਯਾਦ ਆਇਆ ਆਪਾਂ ਲੋਹਾ ਫਿਲਮ ਦੇ ਵਿੱਚ ਨਹੀਂ ਧਰਮਿੰਦਰ ਨੂੰ ਐਂ ਲਮਕਾਇਆ ਹੋਇਆ ਸੀ ਇਸ ਹਿਸਾਬ ਨਾਲ ਤੁਸੀਂ ਤਾਂ ਫਿਰ ਸਾਡੇ ਅਮਰੀਸ਼ਪੁਰੀ ਹੋਏ ਨਾ ਗੱਲ ਕਾਕਾ ਤੂੰ ਸੋਹਣੀ ਕੀਤੀ ਹੈ ਅਮਰੀਸ਼ਪੁਰੀ ਸਾਹਿਬ ਮੇਰੇ ਗੁਰੂ ਨੇ ਪਰ ਛੁੱਟੇਗਾ ਤੂੰ ਵਿਆਹ ਤੋਂ ਬਾਅਦ ਹੀ ਹਾਂਜੀ ਹਾਂਜੀ हाँ भाई पटवारी हाँ तेरी भी निकल आई लॉटरी हाँ जिवे तेरा तीर कद्दू च बच गया पर तू अज किधर टुकड़े मैं इसे पिंड जंज घर च जंज घर ओ मेरे नाल मखौल जे ना कर इत्थे खड़े खड़े दे इंतकाल कर दूं मैं मखौल नू तू मेरी साली लगना वा मैं मुर्गा बना के पिछवाड़ा कुटू जंज घर दा आपां टुकना अज ओ व्यंदरो क्यों लड़ी जाने आपस विच तरखेड़ी जांच घर च दो गुड़िया दे ब्याह ने चंगा कीता पौता छड़े नहीं तो इत्थे दे प्रातां दे सिर पाट जाने ही अज बोला फिर मास्टर पता साडू साडू होए चलो भाई चक दे फट ले आ भी प्रौणिया तू किवें सिर सुट के बैठा है जरा उत्ते नजरां चाक के ता देख बाहर दाज नाल भरी हुई ट्राली अकल और जोबन नाल भरी हुई स्वीटी उत्तों जैला बनूंगा तेरा जीजा जीजा सॉरी यार मैं तू बनेगा जैले दा जीजा होर तेनू बड़े में चाहिए देने हा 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 तेनू देख देख लोग राज छड्डा कर गए आ गया जैले का जीजा ओ गया जैले का जीजा हाँ भाभी तेरे पिछे सी सौ रब दी जमा ही लुकी पई सी पता ही नहीं लग गया भाभी जी चंद का टुकड़ा लग रहे हो वैसे क्यों जस ओ यकीन आ तेरी गल्लां दे मरदा बंदा कितने झूठ बोलदा आ नाले जले भाई कट होया ही नहीं कट नु असे टूर्नामेंट करा रहे हैं ओ पर नहीं चले भाई अपन सारे पिंड नु नोटी दा सद्दा दित्ता सी आया अपने कोई है ही नहीं फिर की होया ਅਸੀਂ ਸਾਰੇ ਪਿੰਡ ਦੇ ਘਰਾਂ 'ਚ ਜਾ ਕੇ ਠੂਸ ਠੂਸ ਕੇ ਉਹਨਾਂ ਨੂੰ ਰੋਟੀ ਖਵਾਵਾਂਗੇ ਓਏ ਢੋਲ ਵਾਲਿਆ ਮਾਰੋ ਢੋਲ ਤੇ ਡੱਗਾ Thank you.
हरमन तेरे गल करनी है दो मिनट। की गल करनी है तू है? अच्छा को गल रह गई करने वाली? गल्लां तां बहुत रहिंदियां ने जी, पर एक दिल की गल कहनी है तेन। देख काका, तेरे कारे नाल पहले ही पिंड साड़ी बहुत बेइज्जती होगी, हुण लोकां तों होर थू-थू ना करवा, सुखी सांदी साड़ी धी दा ब्याह सिरे चढ़ लैण दे। चाचा जी हां दस। हरमन मैनूं इह तां नहीं पता वी उह कुड़ी ने झूठ क्यों बोलिया, पर तू अखां च अखां पा के दस, तैनूं लगदा तेरा जसपाल गलत हो सकदा? तू मेरे नाल व्याह नहीं करवाउणा कोई गल नहीं, पर लोकां दीआं गल्लां चाके अपनी जिंदगी बर्बाद ना कर। आ बैंड सुनदा, पिंड च मेरी बरात आ गई है, मेरी मन तू चुपचाप स्वीटी नाल व्याह करा ला, प्यार तां तू गवा ही लिया, हुण यार नूं तां बचा ला। ਓ ਜੈਲਿਆ ਆ ਸੰਭੂ ਆਪਣੇ ਜਵਾਈ ਨੂੰ। ਓਏ ਜੀਜੇ, ਤੇਰੀ ਮੁਲਾਕਾਤ ਦਾ ਟਾਈਮ ਖਤਮ ਹੋ ਗਿਆ, ਓਏ ਆ ਜਾ। ਚਲੋ ਓਏ ਆਉਣਾ ਕਿ ਚੜਾਵਾਂ ਤੇਰੇ ਦੋਸਤ ਨੂੰ ਗੱਡੀ? ਯਾਰ ਕਿੱਥੇ ਬੈਠਾ? ਪਰਸ ਰੱਖਣ ਜੋਗੀ ਜਗ੍ਹਾ ਵੀ ਨਹੀਂ ਛੱਡੀ ਹੋਈ। ਚਲੋ ਬਾਈ, ਆਨੰਦ ਕਾਰਜਾਂ ਦਾ ਟਾਈਮ ਹੋ ਗਿਆ। ਓ ਜੀ ਜਾ, ਫਸੀ ਨੂੰ ਫਟਕਣ ਕਿਹਾ, ਉੱਠ ਖੜ। ਓਹੋ ਮੇਰਾ ਸਾਊ ਜੀ ਜਾ, ਉੱਠ। ਬੜਾ ਸਾਊ ਹੈ ਤੂੰ, ਆਏ ਨਾ ਘਰ, ਆ ਜਾ ਮੇਰਾ ਸਾਊ ਜੀ ਜਾ। ਚੱਲ ਹਰਮਨ ਪੁੱਤ, ਆਨੰਦ ਕਾਰਜਾਂ ਵਾਸਤੇ ਚੱਲੀਏ। ਸਵੀਟੀ ਕੀ ਹੋਇਆ? ਸਵੀਟੀ ਨੇ ਵਿਆਹ ਕਰਾ ਲਿਆ ਕਿਸੇ ਹੋਰ ਨਾਲ। ਸਵੀਟੀ ਤੂੰ ਕਿਸੇ ਹੋਰ ਨਾਲ ਹੀ ਵਿਆਹ ਕਰਾਉਣ ਲੱਗੀ ਹੈ, ਤੇਰੇ ਆਪਣੇ ਜਸਪਾਲ ਨੂੰ ਭੁੱਲ ਗਈ? ਇਹ ਕੀ ਭਸੂੜੀ ਹੈ ਬਈ? ਜਸਪਾਲ ਨਾ, ਇਹ ਜਸਪਾਲ ਹੈ ਤਾਂ ਉਹ ਕੌਣ ਹੈ? ਆਉਣ ਪਿਆ ਵੀ ਕੜਮਾਸ, ਹੁਣ ਆਉਣਾ ਹੀ ਨਜ਼ਾਰਾ। ਚਲੋ ਦਿਹਾੜੀ ਕਿਸੇ ਬੰਨੇ ਤੇ ਲੱਗੀ, ਏਦਾਂ ਕਰ ਗਰਮ ਨਾਨ ਤੇ ਸ਼ਾਹੀ ਪਨੀਰ ਲਿਆ ਪਾ ਕੇ। ਓਏ ਇਹ ਕਿੱਥੋਂ ਆ ਗਿਆ? ਬਕਵਾਸ ਬੰਦ ਕਰੋ, ਏ ਫੜ ਕੇ ਇਹਨੂੰ ਕੱਢੋ ਬਾਹਰ। ਜਨਮ ਮਰਨ ਦੇ ਕੀਤੇ ਹੋਏ ਵਾਅਦੇ ਸਾਰੇ ਭੁੱਲ ਗਈ? ਓਏ ਬਕਵਾਸ ਬੰਦ ਕਰੋ ਕੁੱਤਿਆ। ਐ ਕਿਵੇਂ ਬੰਦ ਕਰਾਂ? ਮੈਂ ਤਾਂ ਸਾਰੇ ਪਿੰਡ 'ਚ ਰੌਲਾ ਪਾ ਦੂੰ। ਯਾਰ ਮੇਰੀ ਗੱਲ ਤਾਂ ਸੁਣ ਵੀਰ ਬਣ ਕੇ। ਤੂੰ ਤਾਂ ਮੇਰੀ ਗੱਲ ਸਮਝਦੀ ਹੈ? ਯਾਰ ਮੈਂ ਇਸ਼ਕ ਕੀਤਾ ਸਵੀਟੀ ਨੂੰ, ਔਰ ਰੋੜੀ ਗੁੱਡਣਾ ਭਾਜੀ, ਇਹ ਨਹੀਂ ਫੜਿਆ ਜਾਣਾ ਪਰਸੋਂ ਤੱਕ ਤੁਹਾਡੇ ਤੋਂ। ਹੈਲੋ, ਉੱਧਰ ਗਿਆ ਸ਼ਿਕਾਰ ਤੇਰਾ? ਕਿਵੇਂ ਮੈਂ ਤਾਂ ਕੱਲੇ ਕੱਲੇ ਨੂੰ ਦੱਸੂ? ਆ ਜਾ ਆ ਜਾ, ਅੱਜ ਨਹੀਂ ਛੱਡਦੇ ਤੈਨੂੰ।
सुनो पिंड वाले असली जसपाल पटवारी मैं सवीटी मैनू प्यार करती सी ते जहर भी मेरे करके खाता सी ओने ओए मुंडिया ला गाने दी पुड़पुड़ी ते ओए बेवकूफा ए गिट्टे ने पुड़पुड़ी आ हुंदी है ओ पुड़पुड़ी चला मारी नहीं पुड़पुड़ी ओ तूफान नु रोक ओए नहीं हीरो इनू ना मारो हैं मेरी भैन दी आवाज वापस आ गई देखिया सच्चे प्यार च कितनी शक्ति होंदी है शक्ति थोड़ी जी कट कर मेरा सार रुक गया मैं मर जाना स्वीटी तेरा ब्याह इस बांदर नाल नहीं हो सकता तेरा ब्याह होएगा इस मुंडे नाल बस मेरा ब्याह जसपाल नाल ही होगा देख ले जेले बदमाश मैनू मेरी गल इधर भी बनती दींदी है मैं तेरी गल नहीं कीती मैं तो उस जसपाल दी गल कीती है बकवास बंद कर कुड़िए इनू समझाओ सरदार साहब की गल्ला कर रही है तू चुप कर कुड़िए जे मेरी भैन दा परौणा नहीं बनेगा ना ता फेरे किसे दी भैन दा परौणा नहीं बन सकदा स्वीटी ओए ओ तेरी तू च पट्टा भी मारदा है गन्ना ऊपर करो ओए करो करो खाली इनां नूं खाली करो हरमन समझाओ इनूं हुण ही मेरे नाल खड़ी है हुण पासे पलटा दूं जसपाल वीर एडा तत्ता ना हो इधर गरीब ठंडा हो जाना खोल सनी नूं नहीं पर मैनू पता थोड़े जाले फुफड़ दी पुड़पड़ी किथे आ ओ तू साडा फुफड़ लगदा है तां कदे दस्से ही नहीं मेरे यारा ओ बेवकूफो मैं तुहाडा भरा फुफड़ नहीं ओ अफसरा क्यों इन्ना बुग्गा नू गलतफहमी पाउना है इन्ना ने सारी उम्र मैनू फुफड़ कही जाना बंदे नू खड़ हां गल सुन लो ओए जिन्निया मोंटी नोटी स्वीटी टूटी हैगे हो तुसी हरमन दा व्याह होगा मेरे नाल जी च हिम्मत है ना रोक लो फिर डिंग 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 ਇਹਦੇ ਵਿੱਚ ਇੱਕੋ ਗੋਲੀ ਸੀ ਇਹਦੇ ਵਿੱਚ ਇੱਕੋ ਗੋਲੀ ਸੀ ਇਹਦੇ ਵਿੱਚ ਇੱਕੋ ਗੋਲੀ ਸੀ ਬੱਲੇ ਉਹ ਤੁਹਾਡੇ ਮਲੰਗਾਂ ਦੇ ਮਲੰਗ ਕਿਹਨੂੰ ਕਹਿਣਾ ਮੇਰੇ ਤੇ ਇਤਬਾਰ ਕਰਦਾ ਮੈਂ ਤਾਂ ਝੂਠ ਵੀ ਬੋਲਦਾ ਹੁੰਦਾ ਓਏ ਓ ਤੇਰੀ ਇੱਕ ਮਿੰਟ ਇੱਕ ਮਿੰਟ ਚੱਲਿਆ ਬਾਈ ਤੂੰ ਚਿੱਤਰ ਖਾਈ ਜਾਣਾ ਯਾਰ ਤੈਨੂੰ ਕਿਹਾ ਨਾ ਮੇਰੇ ਕੋਲ ਪਿਸਤੌਲਾ ਜਦ ਮੈਨੂੰ ਮਾਰ ਕੇ ਘੜੀਸੂਗਾ ਫੇਰ ਦੇਗਾ ਕੋਈ ਗੱਲ ਨਹੀਂ ਠੀਕ ਆ ਆ ਚੱਕ ਆ ਜਾ ਬਾਈ ਛੰਡ ਤੇਰੀ ਚੱਲ ਤੂੰ ਆ ਜਾ ਜੱਲੇ ਬਾਈ ਹੁਣ ਗੱਲਾਂ ਹੀ ਇੰਜ ਨਾ ਪੈ ਸਿੱਧਾ ਛਾਤੀ 'ਚ ਠੋਕੇ ਦੇ ਰੁਕ ਜਾ ਜੱਲੇ ਕਸ਼ਮੀਰੋ ਤੂੰ ਇੰਨੇ ਸਾਲਾਂ ਬਾਅਦ ਦਰਸ਼ਨ ਹੋਏ ਨੇ ਮੈਂ ਇਸ ਪਿੰਡ ਆਉਂਦੀ ਰਹਿੰਦੀ ਹਾਂ ਇਸ ਪਿੰਡ ਦੇ ਹਕੀਮ ਕੋਲ ਇਹਨਾਂ ਦੀ ਦਵਾਈ ਲੈਣ ਪਰ ਤੂੰ ਆਪਣੀਆਂ ਬਦਮਾਸ਼ੀਆਂ ਨੇ ਛੱਡੀਆਂ ਆੜਿਆ ਸਾਰੀ ਜ਼ਿੰਦਗੀ ਜੇਲ੍ਹਾਂ 'ਚ ਗੁਜ਼ਾਰਤੀ ਕਸ਼ਮੀਰੋ ਅਗਰ ਮੈਂ ਸ਼ਰੀਫ ਵੀ ਬਣਦਾ ਤਾਂ ਕਿਹਦੇ ਲਈ ਬਣਦਾ ਤੇਰੇ ਬਾਪੂ ਨੇ ਤੇਰਾ ਵਿਆਹ ਇਹਦੇ ਨਾਲ ਕਰ ਦਿੱਤਾ ਸੀ ਬਿਮਾਰ ਰਹਿਣਾ ਕਿੰਨੀ ਕੁ ਦੇਰ ਹੋਰ ਜੀਏਗਾ ਵੇਖੋ ਮੈਂ ਤੇਰੇ ਨਾਲ ਗੱਲ ਕਰਨਾ ਦੱਸ ਮੈਂ ਚਾਹੁੰਦੀ ਹਾਂ ਉਹ ਕੁਛ ਇਹਦੇ ਨਾਲ ਨਾ ਹੋਵੇ ਜੋ ਕੁਛ ਮੇਰੇ ਨਾਲ ਹੋਇਆ ਇਹਦਾ ਵਿਆਹ ਉਹੀ ਮੁੰਡੇ ਨਾਲ ਹੋਵੇ ਜਿਹਨੂੰ ਇਹ ਪਿਆਰ ਕਰਦੀ ਹੈ ਤੂੰ ਮੇਰੀ ਗੱਲ ਮੰਨੇਗਾ ਨਾ ਕਸ਼ਮੀਰੋ ਤੇਰੇ ਮੂੰਹ ਚੋਂ ਨਿਕਲੇ ਹੋਏ ਹਰ ਬੋਲ ਨੂੰ ਮੈਂ ਪੁਗਾਇਆ ਪਸਤੌਲ ਸਿੱਟਦੀ ਹੁਣ ਤਾਂ ਕੁਛ ਹੈ ਓਏ
ਮੈਨੂੰ ਚਲਾਉਣ ਨਹੀਂ ਆਉਂਦੀ ਦੇਖ ਲਓ ਪ੍ਰਿਆਟ ਮੈਂ ਕਿਸੇ ਹੋਰ ਨਾਲ ਵਿਆਹ ਨਹੀਂ ਹੋਣ ਦਿੰਦਾ ਇਹਦੀ ਗਰਦਾਰੀ ਤਾਂ ਹੁਣ ਮੇਰੇ ਨਾਲ ਹੀ ਚੜੂ ਉਹ ਪਟਵਾਰੀਆ ਮੈਨੂੰ ਲੱਗਦਾ ਤੇਰਾ ਇੰਤਕਾਲ ਨਾ ਚੜ ਜੇ ਕਿਤੇ ਮੁੜਿਆ ਹੁਣ ਕਿ ਹਰਮਨ ਕੋਲੋਂ ਰਖੜੀ ਬਣਾ ਕੇ ਮੁੜਨਾ ਹੀ ਮਾਸਟਰ ਜਿਵੇਂ ਦੇ ਇੱਥੇ ਹਾਲਾਤ ਚੱਲ ਰਿਹਾ ਮੈਨੂੰ ਪੂਰਾ ਭਰੋਸਾ ਨਹੀਂ ਵੀ ਇਹਦੇ 'ਚ ਗੋਲੀ ਵੀ ਹੈ ਕੋਈ ਨਹੀਂ ਅੱਜ ਤੈਨੂੰ ਠੋਕ ਦਿੰਦਾ ਮੈਂ ਮੇਰੇ ਤੇ ਕਾਹਨੂੰ ਗੋਲੀ ਖਰਾਬ ਕਰਨ ਡਿਆ ਮੈਂ ਤੇ 20 ਮਿੰਟ ਪਹਿਲਾਂ ਬੇਇੱਜ਼ਤੀ ਨਾਲ ਹੀ ਮਰ ਗਿਆ ਹਾਂ ਢੀਠ ਹੋਇਆ ਰੋਟੀ ਖਾਣ ਡਿਆ ਮੈਂ ਰੋਟੀ ਸਵਾਦ ਹੀ ਆ ਜਾ ਮੈਂ ਮਾਰ ਦੂੰ ਤੈਨੂੰ ਇਹਦਾ ਲੌਕ ਖੋਲ ਲੈ ਕਿੱਥੋਂ ਖੁੱਲੂ ਮੈਂ ਦੱਸਣਾ ਤੈਨੂੰ ਓ ਯਾਰ ਇੱਧਰ ਫੜਾ ਇਹਦਾ ਲੌਕ ਨਾ ਜਿਨ੍ਹਾਂ ਦੀ ਹੈਗੀ ਆਪੇ ਖੋਲ ਲੈਣਗੇ ਲਓ ਜੀ ਤੁਹਾਡੀ ਅਮਾਨਤ ਹੈ ਜੀ ਚਲੋ ਆਪਾਂ ਚੱਲੀਏ ਮਾਸਟਰ ਕੀ ਕਰ ਰਿਹਾ ਤੂੰ ਯਾਰ ਓ ਯਾਰ ਦੋਵੇਂ ਬਰੰਗ ਮੋੜਨ ਲੱਗੇ ਆ ਉਸ ਹਾਬ ਨਾਲ ਵੀ ਆਪਾਂ ਸਾਂਢੂ ਹੀ ਹੋਏ ਆ ਜਾ ਬਸ ਸ਼ਾਮ ਨੂੰ ਲਾਉਣੀ ਕਿਹੜੀ ਲੈ ਦੱਸ ਬੇਈਮਾਨ ਬੰਦੇ ਦੀ ਤਾਂ ਠੁੱਕ ਵੀ ਬਨਾਉਟੀ ਹੁੰਦੀ ਹੈ ਅਸਲੀ ਠੁੱਕ ਤਾਂ ਇਮਾਨਦਾਰ ਬੰਦੇ ਦੀ ਹੁੰਦੀ ਹੈ ਜਿਹਨੂੰ ਬੰਦਾ ਹੱਥ ਮਿਲਾ ਕੇ ਜੱਫੀ ਪਾਉਂਦਾ ਜਿਉਂਦੇ ਰਹੋ ਮੇਰੇ ਬੱਚੇ ਬੋਤਲ ਵਿਆਹ ਦੀ ਖੁਸ਼ੀ ਚ ਪੀਣ ਨੂੰ ਲਿਆਂਦੀ ਸੀ ਇਹ ਨਹੀਂ ਪਤਾ ਵੀ ਸਾਲੀ ਕੁੱਤੇ ਖਾਣੀ ਤੋਂ ਪੀਣੀ ਪੈਣੀ ਉਹ ਕੋਈ ਨਾ ਇਹ ਬੋਤਲ ਆਪਾਂ ਉਸ ਅਫਸਰ ਦੇ ਖਾਤੇ ਚ ਪਾ ਦਾਂਗੇ ਕੂੰ ਜਰਗੀ ਮਾਸਟਰ ਨੀ ਸਾਡੇ ਹੱਥਾਂ ਚ ਖੋ ਕੇ ਲੈ ਗਿਆ ਓਏ ਇਹਨੂੰ ਕਹਿੰਦੇ ਆ ਲਿਖੀਆਂ ਲਿਖਦੀਆਂ ਭੋਗ ਮਨਾ ਜਿੱਤ ਲਾ ਕੇ ਓਏ ਪਰਵਾਰੀਆ ਹਾਂ ਮਾਸਟਰ ਆਪਾਂ ਸ਼ਗਨ ਪਾਉਣ ਦੇ ਭੱਜ ਨੂੰ ਚੱਲੀਏ ਵੇਖ ਕੇ ਆਈਏ ਨਾ ਨਾ ਬਾਈ ਆਪਣੇ ਤਾਂ ਦਿਲ ਚ ਭਾਂਬੜ ਮੱਚ ਰਹੇ ਨੇ ਮੈਥੋਂ ਸ਼ਗਨ ਨਹੀਂ ਪੈਣਾ ਮੈਂ ਤਾਂ ਕਲੇਸ਼ ਹੀ ਪਾਊ ਉੱਤੋਂ ਪਤੰਦਰ ਉਹ ਅਫਸਰ ਪਤੰਦਰ ਨੇ ਐਡੀਆਂ ਐਡੀਆਂ ਗੱਜ ਗੱਜ ਦੀਆਂ ਮੁੱਛਾਂ ਰੱਖ ਛੱਡੀਆਂ ਉਹਨੂੰ ਪੁੱਛਣ ਵਾਲਾ ਹੋਵੇ ਵੀ ਐਡੀਆਂ ਮੁੱਛਾਂ ਰੱਖੀਆਂ ਤੂੰ ਤੇ ਡੋਲੂ ਟੰਗਣਿਆ ਵੈਸੇ ਤੈਨੂੰ ਇੱਕ ਗੱਲ ਦੱਸਾਂ ਹਾਂ ਉਹ ਅਫਸਰ ਹੈ ਬੜਾ ਅਵੇੜਾ ਅੜਬ ਬੜਾ ਆਪਣੀ ਹਰਮਨ ਨੇ ਨਾ ਉਹਨੇ 6 ਮਹੀਨੇ ਤੋਂ ਵੱਧ ਨਹੀਂ ਕੱਟਣੇ ਸੱਚੀ ਇਹ ਤਲਾਕ ਹੋਣਾ ਤੇ ਵੱਟਦਾ ਹੀ ਪਿਆ ਸਮਝ ਤੂੰ
स्टूडेंट्स द रिवोल्यूशन ऑफ लिबरल्स 1848 में जो लिबरल्स हैं उन्होंने एक रिवोल्यूशन किया था, उसके बारे में हम पढ़ेंगे। पैरेलल टू द रिवोल्ट ऑफ द पुअर अनएम्प्लॉयमेंट एंड स्टार्विंग पीजेंट्स एंड वर्कर्स इन मैनी यूरोपियन कंट्रीज इन द ईयर 1848 अ रिवोल्यूशन लेड बाय द एजुकेटेड मिडिल क्लासेस वाज अंडर वे। यानी किसान भी प्रोटेस्ट कर रहे थे, अनएम्प्लॉयमेंट भी थी, वर्कर्स भी प्रोटेस्ट कर रहे थे, पुअर भी प्रोटेस्ट कर रहे थे, और साथ साथ में जो एजुकेटेड लोग भी थे उन्होंने भी प्रोटेस्ट करना स्टार्ट कर दिया। इवेंट ऑफ द फरवरी इन 1848 इन फ्रांस हैड ब्रॉट अबाउट द एबडिकेशन ऑफ द मोनार्क एंड अ रिपब्लिक बेस्ड ऑन यूनिवर्सल मेल सफ्रेज हैड बीन प्रोक्लेम्ड। जो किंग था उसने अपने आप अपने पद को त्याग दिया और वहाँ पे जो मेल सफ्रेज यानी केवल पुरुषों को राइट टू वोट वहाँ दे दिया गया। इन अदर पार्ट ऑफ द यूरोप वर इंडिपेंडेंट नेशन स्टेट डिड नॉट येट एग्जिस्ट। अभी तक जो है ये स्टेट्स नहीं बने थे, एग्जिस्ट नहीं करते थे। इनमें जर्मनी, इटली, पोलैंड, ऑस्ट्रिया हंगरी और जैसे एम्पायर थे। मैन एंड वुमेन ऑफ द लिबरल मिडिल क्लास कॉम्बाइन देयर डिमांड्स फॉर द कॉन्स्टिट्यूशनलिज्म विद नेशनल यूनिफिकेशन। यानी जो कॉन्स्टिट्यूशन की डिमांडें थी इनके साथ उन्होंने यूनिफिकेशन को भी जोड़ना स्टार्ट कर दिया। दे टुक द एडवांटेजेज ऑफ द ग्रोइंग पॉपुलर अनरेस्ट टू पुश देयर डिमांड फॉर द क्राइटेरियन ऑफ नेशन स्टेट ऑन पार्लियामेंट्री प्रिंसिपल ए कॉन्स्टिट्यूशन फ्रीडम ऑफ द प्रेस एंड फ्रीडम ऑफ द एसोसिएशन। लोगों ने नेशन डिमांड थी जो उसको उठाना स्टार्ट कर दिया। उसके साथ साथ उन्होंने प्रेस की स्वतंत्रता हो जिसमें और एसोसिएशन बनाने की फ्रीडम हो और अपने व्यूज हैं उनको एक्सप्लेन या एक्सप्रेस करने की स्वतंत्रता हो। इन द जर्मनी और जर्मन रीजन अ लार्ज नंबर ऑफ पॉलिटिकल एसोसिएशन हुज मेंबर्स वर मिडिल क्लास प्रोफेशनल बिजनेसमैन एंड प्रोस्पेरियस आर्टिशियन कम टूगेदर इन द सिटी ऑफ फ्रैंकफर्ट एंड डिसाइडेड टू वोट फॉर ऑल जर्मन नेशन असेंबली। यानी जर्मनी के जो लोग थे, राजनीतिक संगठन थे, फ्रैंकफर्ट शहर में एक मीटिंग बुलाई गई और जर्मन नेशन असेंबली के फेवर में उन्होंने जो है वोट करने का डिसीजन लिया। नेशनल असेंबली ऑन 18 May 1848 131 इलेक्टेड रिप्रेजेंटेटिव मार्च्ड इन अ फेस्टिव प्रोसेशन टू टेक देयर प्लेस इन द फ्रैंकफर्ट पार्लियामेंट कन्वेंटेड इन द चर्च ऑफ द सेंट पॉल। तो जो इलेक्टेड मेंबर थे जर्मन असेंबली के वो 831 हैं और वो अपने केवल एक जुलूस जैसे निकालते हैं, रैली जैसे निकालते हैं, उस तरीके से जो सेंट पॉल चर्च था वहाँ पर अपना स्थान ग्रहण करने के लिए चल दिए। दे ड्राफ्टेड अ कॉन्स्टिट्यूशन फॉर द ग्रीक नेशन टू बी हेडेड बाय अ मोनार्क सब्जेक्ट टू द पार्लियामेंट। अब जो है ड्राफ्ट जो तैयार किया गया, ऐसा ड्राफ्ट तैयार किया गया जो राजा होगा वो इलेक्टेड मेंबर्स के अंडर होगा, जो पार्लियामेंट के मेंबर हैं उनके अंडर होगा। और इसके लिए उन्होंने सिफारिश भी की एक प्रकार से जो विलियम फोर्थ हैं उनसे कि आप हमारे राजा बन जाओ, बट उन्होंने इस प्रपोजल को क्या कर दिया, रिजेक्ट कर दिया और वो उन लोगों के साथ खड़ा हो गया जो इलेक्टेड असेंबली के अगेंस्ट थे। विद द अपोजिशन ऑफ द एरिस्टोक्रेसी एंड द मिलिट्री बिकेम स्ट्रोंगर द सोशल बेसिस ऑफ पार्लियामेंट इरोडेड। यानी जो कुलीन वर्ग है उन्होंने विरोध कर ही दिया था और जो पार्लियामेंट्री गवर्नमेंट है उसका बेस कमजोर हो गया था। द पार्लियामेंट वॉज डोमिनेटेड बाय द मिडिल क्लास हु रिस्ट्रिक्टेड टू द डिमांड्स ऑफ द वर्कर आर्टिसियन एंड कॉन्सिक्वेंटली लॉस्ट देयर सपोर्ट। इस तरीके से जो गवर्नमेंट थी उसने अपने प्रभाव को कम कर दिया, जो मिडिल क्लास फैमिलीज थी उन्होंने जो है अपना समर्थन या सपोर्ट वापस ले लिया था।
बाद में जो मिडिल क्लास फैमिली थी उन्होंने लोगों की यानी पीजेंट्स या वर्कर्स की डिमांड को भी इग्नोर करना स्टार्ट कर दिया था। इस तरीके से लास्ट में जो है आर्मी को बुलाया जाता है और असेंबली को डिसबैंड या डिसमिस कर दिया जाता है। द इश्यू ऑफ एक्सटेंडिंग द पॉलिटिकल राइट्स टू वुमेन वाज कंट्रोवर्शियल वन विद इन द लिबरल मूवमेंट इन विच द लार्ज नंबर ऑफ वुमेन हैड पार्टिसिपेटेड एक्टिवली ओवर द ईयर्स। तो महिलाओं ने भी जबरदस्त जो है समर्थन दिया और मूवमेंट में उन्होंने भाग लिया उदारवादी आंदोलन में। इन विच लार्ज नंबर ऑफ वुमेन हैड पार्टिसिपेटेड एक्टिवली ओवर द ईयर वुमेन हैड फॉर्म्ड देयर ओन पॉलिटिकल एसोसिएशन फाउंडेड न्यूज़पेपर टेकन अ पार्ट इन द पॉलिटिकल मीटिंग्स एंड द डिमोनस्ट्रेशंस। अब महिलाओं ने अपने राजनीतिक क्लब बनाने शुरू कर दिए, अखबार निकालने शुरू कर दिए और जो मीटिंग्स थी उसमें भी भाग लेना उन्होंने स्टार्ट कर दिया। सफरेज राइट्स ड्यूरिंग द इलेक्शन ऑफ द असेंबली व्हेन द फ्रैंकफर्ट पार्लियामेंट कन्वर्टेड इनटू द सेंट पॉल्स वुमेन वर एडमिटेड ओनली एज द ऑब्जर्वर टू स्टैंड द विजिटर्स इन द विजिटर्स गैलरी। जैसे ये दिखाया भी गया है सेंट की जो है पार्लियामेंट है सेंट पॉल की और जो ये वुमेन्स वगैरह हैं इनको यहाँ दिखाया गया, यानी एक दर्शक के तौर पर उनको वहाँ बैठाया गया था, उनको राइट टू वोट नहीं दिया गया था। आगे दे रखा है दो द कंजर्वेटिव फोर्सेज वर एबल टू सपोर्ट द लिबरल मूवमेंट्स इन 1848 दे कुड नॉट रिस्टोर द ओल्ड ऑर्डर। यानी जो कंजर्वेटिव ताकतें थी अब वो पहले की तरीके से तो वापस नहीं लौट सकती थी, जैसे कि राजा हो गया या फिर कलर्जी हो गए उस तरीके से, और वैसे भी जो किंग थे उनको ये बिल्कुल समझ में आ जाने लगा था कि जो लिबरल नेशनलिस्ट हैं या रिवोल्यूशनरी हैं उनको कुछ रियायतें देके, उनको कुछ चीज़ें प्रोवाइड करवा के, कंसेशन देके ही जो है इस जो एक प्रकार से प्रोटेस्ट था उसको क्या किया जा सकता, दबाया जा सकता था। इन द ईयर आफ्टर 1848 द ऑटोक्रेटिक मोनार्क ऑफ सेंट्रल एंड द ईस्टर्न यूरोप बिगेन टू इंट्रोड्यूस द चेंजेज दैट हैड ऑलरेडी टेकन प्लेस इन द वेस्टर्न प्लेस बिफोर 1815। जो किंग थे इस एरिया के उन्होंने चेंजेज जो है स्टार्ट कर दिए थे जो 1815 से पहले ही लिए जा चुके थे। Thus the suffragedom and the bonded labor were abolished both in the Habsburg dominion and in Russia। यानी एक प्रकार से बाउंड लेबर जब सफरेंडम था उसको जो है बैन कर दिया गया रशिया वाला जो एरिया था हैब्सबर्ग का। द हैब्सबर्ग रूलर ग्रांटेड मोर ऑटोमनी टू द हंग्रियंस इन 1867। तो जो हंग्रियन है उनको ज़्यादा ऑटोमनी ज़्यादा स्वतंत्रता उन्होंने दी है। स्टूडेंट्स इट वॉज ऑल ओवर अबाउट द रिवोल्यूशन ऑफ लिबरल्स। Hello students, in our last class we have completed the topic cube. Today we are going to start our next topic, that is dice. A dice is a three-dimensional figure with six surfaces. It may be in the form of a cube or a cuboid. This is the dice and you can see there are total six surfaces. Front surface is ABCD, ABCD, and back surface is EFGH, EFGH. And these will lie opposite to the each other. Then top surface is ADHE, bottom surface is BCGF. So these will also lie opposite to each other. Left surface is ABFE, ABFE, right surface will be DCGH. So these left and right will also lies opposite to each other. So there are total six surfaces in a dice and your next concept is about dice formation. A dice is formed by folding a sheet of paper. These forms may be. You can see class, a dice can be formed by folding a sheet of paper and these folds or forms can be first form. In this form, 2 will lie opposite to the 4, 3 will lie opposite to the 5 and 1 will lie opposite to the 6. So this is the first form which can be used
to design a dice by folding a sheet of paper. Second form is like this. In this, one will lie opposite to the 3, 2 will lie opposite to the 5, and 4 will lie opposite to the 6. Next form is 1 will lie opposite to the 4, 3 will lie opposite to the 6, 2 will lie opposite to the 5. You can see in these forms the adjacent sides will be opposite to each other. Next form is 1 will lie opposite to the 5, 3 will lie opposite to the 6, and 2 will lie opposite to the 4. Next form is 1 will lie opposite to the 4, 3 will lie opposite to the 5, and 2 will lie opposite to the 6. So these are the forms which can be used to design a dice by folding a sheet of paper. How question will come? Let's see one question related to this topic. Question is, choose the cube which will be formed on folding.